ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਹਨੀ ਵਾਲੀਆ ਸ਼ੋਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਆਪਾਂ ਗੱਲਬਾਤ ਕਰਾਂਗੇ ਦੋਸਤੋ। ਅੱਜ ਕੱਲ੍ਹ ਜਿੱਦਾਂ ਕਿ ਰੀਅਲ ਸਟੇਟ ਮਾਰਕੀਟ ਆਪਾਂ ਖਾਸ ਕਰਕੇ ਐਲਬਰਟਾ ਐਡਮਿੰਟਨ ਦੀ ਅਗਰ ਆਪਾਂ ਗੱਲ ਕਰੀਏ, ਕਾਫੀ ਜ਼ਿਆਦਾ ਜਿਹੜੀ ਹੈਗੀ ਹੈ ਸਪੀਡ ਦੇ ਵਿੱਚ ਚੱਲ ਰਹੀ ਹੈ। ਉਹਦੇ ਨਾਲ ਹੀ ਜਦੋਂ ਅਸੀਂ ਘਰ ਖਰੀਦਣ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਸਟੈਪ ਹਰ ਇੱਕ ਪੱਖੋਂ ਕਿਹਾ ਜਾਂਦਾ ਹੈ ਕਿ ਸਾਨੂੰ ਜਿਹੜਾ ਮੋਰਗੇਜ ਦੇ ਵੱਲ ਲਿੱਤਾ ਜਾਂਦਾ। ਤੇ ਅੱਜ ਅਸੀਂ ਸਾਡੇ ਨਾਲ ਬਹੁਤ ਹੀ ਚੁਣਿੰਦਾ, ਬਹੁਤ ਹੀ ਐਕਸਪੀਰੀਅੰਸਡ, ਬਹੁਤ ਹੀ ਸੁਲਝੇ ਹੋਏ ਜਿਹੜੇ ਹੈਗੇ ਨੇ ਇੱਕ ਮੋਰਗੇਜ ਸਪੈਸ਼ਲਿਸਟ ਨੂੰ ਇਸ ਪ੍ਰੋਗਰਾਮ ਦੇ ਉੱਤੇ ਇਨਵਾਈਟ ਕੀਤਾ, ਜਿਹੜੇ ਕਿ ਕਈ ਸਾਲਾਂ ਤੋਂ ਅਪਰੋਕਸੀਮੇਟਲੀ 14 ਸਾਲਾਂ ਤੋਂ ਉਹ ਮੋਰਗੇਜ ਦੇ ਵਿੱਚ ਜਿਹੜੇ ਹੈਗੇ ਨੇ ਇਸ ਐਲਬਰਟਾ ਦੇ ਵਿੱਚ ਟੌਪ, ਕੈਨੇਡਾ ਦੇ ਵਿੱਚ ਟੌਪ ਕਰਦੇ ਰਹੇ ਨੇ। ਖਾਸ ਕਰਕੇ ਜਿਹੜੇ ਹੈਗੇ ਡਾਇਮੰਡ ਕਲੱਬ ਅਵਾਰਡਸ ਲੈਂਦੇ ਰਹੇ ਨੇ ਐਵਰੀ ਈਅਰ। ਉਹਦੇ ਨਾਲ ਹੀ 18 ਤੋਂ 19 ਸਾਲ ਤੋਂ ਇਸੇ ਫੀਲਡ ਦੇ ਵਿੱਚ ਜਿਹੜੇ ਹੈਗੇ ਨੇ ਇਨਵੋਲਵ ਨੇ। ਤਾਂ ਮੈਂ ਸਵਾਗਤ ਕਰਨਾ ਚਾਹਨਾ ਵਿਵੇਕ ਅਹੂਜਾ ਜੀ, ਜਿਹੜੇ ਕਿ BMO ਨੂੰ ਰਿਪਰੈਜ਼ੈਂਟ ਕਰਦੇ ਨੇ। ਵਿਵੇਕ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਤਾਂ ਥੈਂਕਸ ਫॉर ਕਮਿੰਗ ਟੂ ਆवर ਸ਼ੋ ਜੀ। ਥੈਂਕਸ ਹਨੀ, ਸਤਿ ਸ਼੍ਰੀ ਅਕਾਲ ਜੀ। ਤਾਂ ਵਿਵੇਕ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡਾ ਇੱਕ ਐਡਾ ਵੱਡਾ ਤੁਹਾਡਾ ਜਿਹੜਾ ਇੱਕ ਅਹੁਦੇ ਦੀ ਗੱਲ ਕਰੀਏ, ਤੁਹਾਡੀ ਸਪੈਸ਼ਲਾਈਜੇਸ਼ਨ ਦੀ ਗੱਲ ਕਰੀਏ, ਤੁਹਾਡੀ ਜਿਹੜੀ ਅਚੀਵਮੈਂਟਸ ਦੀ ਗੱਲ ਕਰੀਏ, ਤੁਸੀਂ ਹਰ ਇੱਕ ਸਾਲ ਹੈ ਨਾ ਜਿਹੜਾ ਆਪਣਾ ਡਾਇਮੰਡ ਕਲੱਬ ਅਵਾਰਡ ਜਿੱਤਦੇ ਰਹੇ ਹੋ, ਸਪੈਸ਼ਲੀ ਇੰਨੀ ਵਧੀਆ ਸਰਵਿਸਿਜ਼ ਦਿੰਦੇ ਰਹੇ ਹੋ, ਸਪੈਸ਼ਲੀ ਹੁਣ ਵੀ ਦੇ ਰਹੇ ਹੋ। ਕਲਾਇੰਟਸ ਦੀ ਜਿਹੜੀ ਹੈਗੀ ਹੈ ਇੱਕ ਤੁਹਾਡੇ ਤੇ ਵਿਸ਼ਵਾਸ ਬਣਿਆ ਹੋਇਆ। ਇਹ ਤੁਹਾਡਾ ਆਪਣੇ ਐਕਸਪੀਰੀਅੰਸ ਦੇ ਬਾਰੇ ਵਿੱਚ ਆਪਾਂ ਮੋਰਗੇਜ ਦੇ ਬਾਰੇ ਬਾਅਦ 'ਚ ਗੱਲਾਂ ਕਰਕੇ, ਤੁਹਾਡੇ ਬਾਰੇ ਵਿੱਚ ਥੋੜ੍ਹੀ ਜਿਹੀ ਮੈਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਜੀ, ਵੀ ਕਿੱਦਾਂ ਤੁਸੀਂ ਇਹ ਜਿਹੜੀ ਅਚੀਵਮੈਂਟ ਹਾਸਲ ਕੀਤੀ ਹੈ। ਹਨੀ, ਜੋ ਅਚੀਵਮੈਂਟ ਹੈਗੀ ਹੈ ਇਹ ਆਈ ਥਿੰਕ ਕਿ ਇਹ ਕੋਈ ਇੰਡੀਵਿਜੂਅਲ ਅਚੀਵਮੈਂਟ ਨਹੀਂ ਹੁੰਦੀ ਜੀ। ਬਿਲਕੁਲ, ਇਹ ਹੁੰਦੀ ਸਾਰੀ ਫੈਮਿਲੀ ਦੀ ਅਚੀਵਮੈਂਟ ਹੈ ਜੀ। ਮੈਂ ਤੇ ਉਹੀ ਮੇਰਾ ਇਹ ਮੰਨਣਾ ਹੈਗਾ ਜੀ। ਮੇਰੇ ਪੇਰੈਂਟਸ ਨੇ ਜਿਹੜੀ ਮੈਨੂੰ ਟੀਚਿੰਗਸ ਦਿੱਤੀ, ਜਿਹੜੀ ਕਿ ਅਸੀਂ ਸਿੱਖਿਆ ਸ਼ੁਰੂ ਤੋਂ ਜੀ ਉਹਨਾਂ ਤੋਂ, ਬਈ ਇੱਕ ਹਾਰਡ ਵਰਕ ਐਂਡ ਆਲਵੇਜ਼ ਡੋਂਟ ਗਿਵ ਅਪ जी, sincerity or always with integrity, jada bhi kam karo, give it more than 100%. Don't worry about the result, but give more than 100% in anything you do. So these are some of the things which we learned from the beginning। मैं वही अपने पेरेंट्स का काफ़ी उन्होंने मैं श्रेय देना चाहूँगा अपने जो सक्सेस है जी। बाद मेरी फैमिली, मेरी वाइफ ने, बच्चे, दे आर ऑल वेरी हेल्पफुल। So basically you need all those help, all that support system in order to succeed in anything you do। ਉਹਦੇ 'ਚ वही मैं कहना चाहूँगा कि भाई it's a big support, it's the success of the family, not just my success। जी, बिल्कुल सही गल है। एक मॉर्गेज ਦੇ ਟੌਪਿਕ ਅੱਜ ਜਿਹੜਾ ਟੌਪਿਕ ਰਹੇਗਾ, ਲੇਕਿਨ ਉਸ ਤੋਂ ਹਟ ਕੇ ਅਗਰ ਥੋੜੀ ਜਿਹੀ ਗੱਲ ਮੈਂ ਵੀ ਜਿਵੇਂ ਇਹਨਾਂ ਨਾਲ ਵਿਵੇਕ ਜੀ ਦੇ ਨਾਲ ਸਹਿਮਤ ਹੋਵਾਂਗਾ ਕਿ ਜੇਕਰ ਸਾਡਾ ਘਰ ਪਰਿਵਾਰ ਸੁਖੀ ਹੁੰਦਾ, ਖੁਸ਼ ਹੁੰਦਾ, ਤੇ ਸਾਡੀ ਜ਼ਿੰਦਗੀ, ਸਾਡੀ ਦੁਨੀਆਦਾਰੀ ਬਹੁਤ ਵਧੀਆ ਹੋ ਜਾਂਦੀ ਹੈ। ਜੇਕਰ ਅਸੀਂ ਘਰ ਪਰਿਵਾਰ ਤੋਂ ਹੀ ਪਰੇਸ਼ਾਨ ਹੁੰਦੇ ਹਾਂ, ਅਸੀਂ ਬਾਹਰ ਜਾ ਕੇ ਕੰਮ ਕਿਸੇ ਦਾ ਕੀ ਕਰਨਾ ਹੈ। ਤੇ ਵਿਵੇਕ ਜੀ ਬਾਰੇ ਮੈਂ ਜਿੱਦਾਂ ਅਸੀਂ ਵੈਸੇ ਵੀ ਮਾਰਕੀਟ ਦੇ ਵਿੱਚ ਅਸੀਂ ਚੱਲਦੇ ਫਿਰਦੇ ਰਹਿੰਦੇ ਹਾਂ, ਤਾਂ ਵਿਵੇਕ ਜੀ ਬਾਰੇ ਹਮੇਸ਼ਾ ਇਹੀ ਸੁਣੀਦਾ ਕਿ ਇਹ ਬੜੇ ਇੱਕ ਸਿਸਟਮੈਟਿਕ ਢੰਗ ਦੇ ਨਾਲ ਇੱਕ ਕੰਮ ਕਰਦੇ ਨੇ। ਇਹਨਾਂ ਦਾ ਆਪਣਾ ਐਕਸਪੀਰੀਅੰਸ ਹੈਗਾ ਕਿ ਕਿਸੇ ਬੰਦੇ ਨੂੰ ਜੇਕਰ ਗਾਈਡ ਕਰਦੇ ਨੇ ਤੇ ਇਹਨਾਂ ਦਾ ਜਿਹੜਾ ਐਕਸਪੀਰੀਅੰਸ, ਦੋਸਤੋ, ਬੰਦਾ ਜਦੋਂ ਕੋਈ ਗਾਈਡ ਕਰਦਾ ਨਾ, ਉਹਨਾਂ ਦਾ ਐਕਸਪੀਰੀਅੰਸ ਬੋਲਦਾ ਹੁੰਦਾ, ਬੰਦੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਪਤਾ ਲੱਗ ਜਾਂਦਾ ਕਿ ਬੰਦੇ ਦਾ ਕੀ ਐਕਸਪੀਰੀਅੰਸ ਹੈ। ਗੱਲਾਂ ਬਾਤਾਂ ਉਸੇ ਤਰ੍ਹਾਂ ਕਰਾਂਗੇ ਕਿ ਹੁਣ ਮੋਰਗੇਜ ਦੇ ਉੱਤੇ ਤੁਸੀਂ ਕੋਈ ਮੋਰਗੇਜ ਲੈਣਾ ਚਾਹੁੰਦੇ ਹੋ, ਵਿਵੇਕ ਜੀ ਦੇ ਨਾਲ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਵਿਵੇਕ ਜੀ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਇਨਵਾਈਟ ਕਰਕੇ ਤੁਹਾਡੇ ਰੂਬਰੂ ਕਰਦੇ ਰਹੀਏ। ਤਾਂ ਵਿਵੇਕ ਜੀ, ਸਭ ਤੋਂ ਪਹਿਲਾਂ ਤਾਂ ਹੁਣ ਜਿਹੜੀ ਲੇਟੈਸਟ ਨਿਊਜ਼ ਦੀ ਗੱਲ ਕਰਦੇ ਹਾਂ, ਸ਼ਾਇਦ ਕਾਫੀ ਦਰਸ਼ਕਾਂ ਨੂੰ ਨਹੀਂ ਵੀ ਪਤਾ ਹੋਏਗੀ, ਕਈਆਂ ਨੂੰ ਪਤਾ ਹੋਏਗੀ। ਜੇਕਰ ਬ੍ਰੇਕਿੰਗ ਨਿਊਜ਼ ਦੀ ਗੱਲ ਕਰ ਲਈਏ ਜਾਂ ਫਿਰ ਮੋਰਗੇਜ ਦੇ ਵਿੱਚ ਗੱਲ ਕਰੀਏ ਕਿ ਸਟ੍ਰੈਸ ਲੈਵਲ ਦੇ ਵਿੱਚ ਜਿਹੜਾ ਹੈਗਾ ਹੁਣ ਚੇਂਜਸ ਹੋ ਰਹੀਆਂ ਨੇ। ਪਿੱਛੇ ਜੇ ਵੀ ਅਗਰ ਮੈਨੂੰ ਲੱਗਦਾ 4-5 ਮਹੀਨੇ ਪੁਰਾਣੀ ਗੱਲ ਹੈਗੀ ਕਿ ਉੱਥੇ ਵੀ ਸਟ੍ਰੈਸ ਲੈਵਲ ਜਿਹੜਾ ਹੈਗਾ ਥੋੜਾ ਜਿਹਾ ਹਾਰਡ ਹੋ ਗਿਆ ਸੀਗਾ ਕਿ ਮੋਰਗੇਜ ਹੋਣੀ ਥੋੜੀ ਜਿਹੀ ਹੋਰ ਮੁਸ਼ਕਿਲ ਹੋ ਗਈ ਸੀ। ਤੇ ਇਹ ਸਟ੍ਰੈਸ ਲੈਵਲ ਹੁੰਦਾ ਕੀ ਹੈ ਤੇ ਹੁਣ ਅੱਗੇ ਹੁਣ ਇਹਦੇ ਵਿੱਚ ਕੀ ਚੇਂਜਸ ਆ ਰਹੀਆਂ ਨੇ? ਇਹ ਜੋ ਸਟ੍ਰੈਸ ਹੁੰਦਾ ਬੇਸਿਕਲੀ ਮੋਰਗੇਜ ਜਦੋਂ ਕੁਆਲੀਫਿਕੇਸ਼ਨ ਦੇ ਲਈ ਲੋਕੀ ਆਉਂਦੇ, ਉਹਦੇ ਲਈ ਉਹਨਾਂ ਨੂੰ ਇੱਕ ਡੈਟ ਸਰਵਿਸਿੰਗ ਰੇਸ਼ੀਓਜ਼ ਕੈਲਕੂਲੇਟ ਕਰੀ ਜਾਂਦੀ ਉਹਨਾਂ ਦੀ ਜੀ। ਸਿਰਫ ਕ੍ਰੈਡਿਟ ਚੰਗਾ ਹੋਣਾ ਜ਼ਰੂਰੀ ਸਫੀਸ਼ੀਐਂਟ ਨਹੀਂ ਹੈਗਾ। ਉਹਦੇ 'ਚ ਤੁਹਾਡਾ ਜਿਹੜੀ ਡੈਟ ਸਰਵਿਸਿੰਗ ਰੇਸ਼ੀਓ, ਮਤਲਬ ਕਿ ਤੁਹਾਡੇ ਜਿਹੜੇ ਡੈਟਸ ਨੇ ਟੋਟਲ ਡਿਵਾਈਡ ਬਾਈ ਯੋਰ ਇਨਕਮ, ਇੱਕ ਰੇਸ਼ੀਓ ਹੁੰਦੀ, ਤਾਂ ਯੂ ਹੈਵ ਟੂ ਬੀ ਵਿਦਨ ਦੈਟ ਰੇਸ਼ੀਓ। ਤੇ ਉਹ ਜਿਹੜੀ ਰੇਸ਼ੀਓ ਕੈਲਕੂਲੇਟ ਕਰਦੇ ਅਸੀਂ ਥੋੜੇ ਹਾਇਰ ਇੰਟਰਸਟ ਰੇਟ ਤੇ। ਜੇ ਸਪੋਜ਼ ਕਰੋ ਤੁਸੀਂ ਤੁਹਾਡਾ ਇੰਟਰਸਟ ਰੇਟ ਇਸ ਵੇਲੇ ਅਰਾਊਂਡ 2.25% ਤੁਹਾਨੂੰ ਮਿਲਦਾ 5% ਦਾ ਜੀ, ਜਸਟ ਫॉर ਐਗਜ਼ਾਮਪਲ। ਲੇਕਿਨ ਜਿਹੜਾ ਤੁਹਾਡੀ ਪੇਮੈਂਟ ਹੈ ਉਹ ਬੈਂਕ ਕੈਲਕੂਲੇਟ ਕਰਦਾ 4.79% ਤੇ। ਰਾਈਟ। ਤੇ ਸਪੋਜ਼ ਕਰੋ ਤੁਹਾਡੀ ਪੇਮੈਂਟ $2 ਲੱਖ ਦੀ ਵੈਸੇ ਆਉਂਦੀ ਹੈ ਤੁਹਾਡੀ ਕੋਈ ਅਰਾਊਂਡ $850 ਜੀ, ਬਟ ਬੈਂਕ ਉਹਨੂੰ ਕੈਲਕੂਲੇਟ ਕਰਦਾ ਅਪਰੋਕਸੀਮੇਟਲੀ $1400 ਦੇ।
ਜੀ ਤੇ ਉਹ ਜਿਹੜਾ ਐਕਸਟਰਾ ਅਸੀਂ ਪੇਮੈਂਟ ਲੈਂਦੇ ਉਹਨੂੰ ਸਟ੍ਰੈਸ ਟੈਸਟ ਕਹਿੰਦੇ ਕਿ ਕੱਲ ਨੂੰ ਅਗਰ ਕੋਈ ਵੱਧ ਜਾਂਦਾ ਇੰਟਰਸਟ ਰੇਟ ਇਹਨਾਂ ਜ਼ਿਆਦਾ ਹੋ ਜਾਂਦਾ ਤੇ ਐਟਲੀਸਟ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਉਹਨਾਂ ਦੀ ਮੌਰਗੇਜ ਪੇਮੈਂਟ ਨੂੰ ਮੈਨੇਜ ਕਰਨ ਲਈ ਸੋ ਦੈਟਸ ਵਾਈ ਦਿਸ ਇਜ਼ ਕਾਲਡ ਦ ਸਟ੍ਰੈਸ ਟੈਸਟ ਉਹ ਜਿਹੜਾ ਹੈ ਹੁਣ ਪਰਸੈਂਟੇਜ ਜਿਹੜੀ 4.79 ਹੈ ਇਸ ਵੇਲੇ ਉਹ ਹੁਣ ਵੱਧ ਕੇ 5.25% ਹੋ ਰਹੀ ਹੈਗੀ from June 1st ਇਹ ਪਹਿਲੇ ਆ ਗਈ ਸੀ ਕਮਿਊਨੀਕੇਸ਼ਨ ਪਰ ਪਹਿਲੇ ਸੀ ਸਿਰਫ ਉਹਨਾਂ ਕਲਾਇੰਟਸ ਦੇ ਲਈ ਜਿਨ੍ਹਾਂ ਨੂੰ 20% ਤੋਂ ਵੱਧ ਕੇ ਜਿਹੜੀ ਡਾਊਨ ਪੇਮੈਂਟ ਕਰਦੇ ਓਕੇ ਹੁਣ ਜਿਹੜੀ ਆਈ ਹੈ ਨਿਊਜ਼ ਜਿਹੜੀ ਕੱਲ ਹੀ ਆਈ ਹੈ ਕਿ ਜਿਹੜੇ ਕਿ ਵਿਦਿਨ ਲੈਸ ਦੈਨ 20% ਡਾਊਨ ਪੇਮੈਂਟ ਹੈ ਜਿਨ੍ਹਾਂ ਦੀ ਉਹ ਵੀ ਦੇ ਹੈਵ ਟੂ ਗੋ ਥਰੂ ਦ ਸਿਮਿਲਰ ਹਾਇਰ ਸਟ੍ਰੈਸ ਟੈਸਟ ਐਟ 5.25% ਹਾਲੇ ਜਿਹੜਾ 4.79% ਹੈ ਉਸ ਤੋਂ ਵੱਧ ਕੇ 5.25% ਹੋ ਰਿਹਾ ਹੈ ਲੇਕਿਨ ਜਿਹੜਾ ਜੂਨ ਤੋਂ ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਨੇ ਜੂਨ ਤੋਂ ਐਪਲੀਕੇਸ਼ਨਸ ਲਗਾਉਣੀਆਂ ਨੇ ਸਬਮਿਟ ਕਰਨੇ ਨੇ ਉਹਦੇ ਤੋਂ ਬਿਲਕੁਲ ਸਟਾਰਟ ਕੀਤੀਆਂ ਜਾ ਸਕਦੇ ਹਾਲੇ ਵੀ ਸਮਾਂ ਹੈਗਾ ਕੋਈ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਘੱਟ ਸਟ੍ਰੈਸ ਲੈਵਲ ਟੈਸਟ ਤੋਂ ਸਟਾਰਟ ਕੀਤਾ ਜਾ ਸਕਦਾ ਅੱਜ ਵੀ ਜੇਕਰ ਫਾਈਲਾਂ ਅਪਲਾਈ ਹੋ ਰਹੀਆਂ ਨੇ ਬਿਲਕੁਲ ਅਗਰ ਕੋਈ ਅੱਜ ਦੀ ਡੇਟ ਵਿੱਚ ਸਾਨੂੰ ਕੋਈ ਪਰਚੇਸ ਕੰਟਰੈਕਟ ਦਿੰਦਾ ਸਿਰਫ ਪ੍ਰੀ ਅਪਰੂਵਲ ਨਹੀਂ ਉਹਦੇ ਲਈ ਸਾਨੂੰ ਪਰਚੇਸ ਕੰਟਰੈਕਟ ਚਾਹੀਦਾ ਹੋਣਾ ਬਿਫੋਰ June 1st ਉਹਨੂੰ ਕਹਿੰਦੇ ਅਸੀਂ ਲਾਈਵ ਡੀਲ ਮਤਲਬ ਕਿ ਪਰਚੇਸ ਕੰਟਰੈਕਟ ਹੈਗਾ ਸਾਡੇ ਕੋਲ ਦੈਨ ਵੀ ਸਬਮਿਟ ਟੂ ਦ ਇੰਸ਼ੋਰਰ ਬਿਫੋਰ June 1st ਜਿਹੜੇ ਇੰਸ਼ੋਰਰ ਨੂੰ ਡੀਲ ਮਿਲ ਜਾਣੀ ਚਾਹੀਦੀ ਹੈ ਜਾਂ ਸਾਡੇ ਅੰਡਰਰਾਈਟਰ ਨੂੰ ਡੀਲ ਮਿਲ ਜਾਣੀ ਚਾਹੀਦੀ ਬਿਫੋਰ June 1st ਐਂਡ ਦੈਨ ਦੇ ਕੈਨ ਕੁਆਲੀਫਾਈ ਅੰਡਰ ਦ ਐਗਜ਼ਿਸਟਿੰਗ ਰੂਲਸ ਰਾਈਟ ਕਿਉਂਕਿ ਦੋਸਤੋ ਜਿਹੜਾ ਤੁਹਾਡਾ ਕੁਆਲੀਫਾਈਂਗ ਰੇਟ ਹੈਗਾ ਸਟ੍ਰੈਸ ਲੈਵਲ ਦਾ ਜਿਹੜਾ ਹੈਗਾ ਇਹ ਜਿਵੇਂ ਜੂਨ ਤੋਂ ਸਟਾਰਟ ਹੋ ਰਿਹਾ ਉਸ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈਗਾ ਕੋਈ ਵੀ ਕੁਐਸਚਨ ਕਰਨਾ ਚਾਹੁੰਦੇ ਹੋ ਵਿਵੇਕ ਜੀ ਦੇ ਨਾਲ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ ਉਹਨਾਂ ਦੇ ਡਿਟੇਲਸ ਰੈਗੂਲਰ ਸਕਰੀਨ ਦੇ ਉੱਤੇ ਚੱਲਦੀਆਂ ਰਹਿਣਗੀਆਂ ਤਾਂ ਇੱਕ ਹੋਰ ਸਰ ਮੈਂ ਦੇਖ ਰਿਹਾ ਸੀਗਾ ਕਿ ਕੈਸ਼ਬੈਕ ਪ੍ਰਮੋਸ਼ਨਸ ਵੀ ਜਿਹੜੀਆਂ ਕੁਝ ਬੰਦ ਕੀਤੀਆਂ ਜਾ ਰਹੀਆਂ ਨੇ ਸਪੈਸੀਫਿਕਲੀ ਕੁਝ ਬੈਂਕਸ ਦੀ ਉਹ ਹੁੰਦੀ ਹੈ ਗਾਈਡਲਾਈਨਸ ਹੁੰਦੀਆਂ ਨੇ ਜਾਂ ਕਿੱਦਾਂ ਇਹ ਜਿਹੜੀ ਕੈਸ਼ਬੈਕ ਪ੍ਰਮੋਸ਼ਨਸ ਦੀ ਐਂਡਿੰਗ ਹੈਗੀ ਹੈ June 30th ਤੱਕ ਤੇ ਇਹਦੇ ਬਾਰੇ ਥੋੜਾ ਜਿਹਾ ਦੱਸੋ ਉਹ ਜਿਹੜੀ ਕੈਸ਼ਬੈਕ ਪ੍ਰਮੋਸ਼ਨ ਹੈ ਉਹ ਬੈਂਕ ਆਫ ਮੌਂਟਰੀਅਲ ਦੀ ਹੈਗੀ ਹੈ ਓਕੇ ਔਰ ਉਹ ਐਂਡ ਹੋ ਰਹੀ ਹੈਗੀ ਹਾਲੇ ਜਿਹੜਾ ਪ੍ਰਮੋਸ਼ਨ ਚੱਲ ਰਿਹਾ ਹੈਗਾ that is based on mortgage amount okay ਅਗਰ ਤੇ ਕੋਈ $500,000 ਤੱਕ ਦੀ mortgage ਹੈ within 500,000 ਉਹਦੇ ਅੰਦਰ $1,000 ਦਾ ਕੈਸ਼ਬੈਕ ਹੈ ਜੇ ਅਗਰ 500,000 ਤੋਂ ਵੱਧ ਕੇ ਕੋਈ mortgage ਹੈ ਤਾਂ $2,000 $3,000 ਲਾਈਕ ਦੈਟ ਉਸ ਤਰ੍ਹਾਂ ਦਾ ਕੈਸ਼ਬੈਕ ਅਸੀਂ ਦੇ ਰਹੇ ਹੈਗੇ ਵਿਦਆਊਟ ਇੰਪੈਕਟਿੰਗ देयर ਇੰਟਰਸਟ ਰੇਟ ਓਕੇ ਜਿਹੜਾ ਇੰਟਰਸਟ ਰੇਟ ਹੈ ਉਹ ਸੇਮ ਰਹੇਗਾ ਜੀ ਜਿਹੜਾ ਕੈਸ਼ਬੈਕ ਪ੍ਰਮੋਸ਼ਨ ਹੈ ਉਹਦੇ ਨਾਲ ਉਹਨਾਂ ਦਾ ਇੰਟਰਸਟ ਰੇਟ ਨਹੀਂ ਚੇਂਜ ਹੁੰਦਾ ਜੀ ਨਾਰਮਲੀ ਕੀ ਹੁੰਦਾ ਕਿ ਜਦੋਂ ਅਸੀਂ ਮੌਰਗੇਜ ਕਰਦੇ ਅਸੀਂ ਉਸ ਵੇਲੇ ਵੀ ਕੈਸ਼ਬੈਕ ਕਰ ਸਕਦੇ ਹਾਂ ਰਾਈਟ ਜਦੋਂ ਉਸ ਵੇਲੇ ਅਸੀਂ ਕੈਸ਼ਬੈਕ ਕਰਦੇ ਹਾਂ ਤੇ ਫਿਰ ਉਹ ਰੇਟ ਚੇਂਜ ਹੋ ਜਾਂਦਾ ਹੈ ਸਪੋਜ਼ ਕਰੋ ਕੋਈ 5 ਲੱਖ ਦੀ ਮੌਰਗੇਜ ਲੈ ਰਿਹਾ ਹੈਗਾ ਜੀ ਤੇ ਅਸੀਂ ਉਹਨੂੰ $25,000 5% ਲੈਟਸ ਸੇ ਕਿ ਅਸੀਂ ਉਹਨੂੰ ਕਲਾਇੰਟਸ ਨੂੰ ਦਿੰਦੇ ਆਪਾਂ ਕੈਸ਼ਬੈਕ ਜੀ ਤੇ ਉਹਨਾਂ ਦਾ ਰੇਟ ਜਿਹੜਾ ਹੈ ਉਹ ਵੱਧ ਜਾਂਦਾ ਹੈ ਜੇ ਸਪੋਜ਼ ਕਰੋ ਅਸੀਂ ਰੇਟ ਕਰਦੇ 2.25 ਉਹਨਾਂ ਦਾ ਰੇਟ 3.25 ਹੋ ਜਾਏਗਾ ਫॉर एग्जांपल okay so that is another promotion or that is another product I would say that we have for those clients who want to get a little cash in their hand when they are buying a house it can be for anything maybe they want to do a basement development or maybe they want to pay off the credit cards ਕੋਈ ਹੋਰ ਡੈਟ ਹੈ ਉਹਨਾਂ ਦਾ ਹਾਈ ਇੰਟਰਸਟ ਰੇਟ ਤੇ ਉਹਨਾਂ ਨੂੰ ਉਹ ਪੇ ਕਰਨਾ ਚਾਹੁੰਦੇ ਬਟ ਨਾਲੇ ਉਹਨਾਂ ਨੂੰ ਨਾ ਇਹ ਜਿਹੜਾ ਕੈਸ਼ਬੈਕ ਹੈ ਉਹ ਬੈਨੀਫਿਟ ਮਿਲ ਜਾਂਦਾ ਐਟ ਦ ਟਾਈਮ ਆਫ ਪੋਜੈਸ਼ਨ so when they get the possession of the house they get cash back at that time and they can use it for different purposes for paying off the debt or doing any renovation to the property and all that ਜੀ ਬਿਲਕੁਲ ਕਿਉਂਕਿ ਇਹ ਜਿਹੜੀ ਸਟ੍ਰੈਸ ਟੈਸਟ ਦੀ ਗੱਲ ਕਰ ਲਈ ਉਹਦੇ ਨਾਲ ਹੀ ਜਿਹੜੀ ਹੈਗੀ ਹੈ ਬੈਂਕ ਆਫ ਮੌਂਟਰੀਅਲ ਵੱਲੋਂ ਕੈਸ਼ਬੈਕ ਦੀ ਜਿਹੜੀ ਹੈਗੀ ਫੈਸਿਲਿਟੀ ਤੁਹਾਡੀ ਨਾ ਖੁੰਝ ਜਾਵੇ ਇਸ ਕਰਕੇ ਜੇਕਰ ਤੁਹਾਡਾ ਮਨ ਦੇ ਵਿੱਚ ਕੋਈ ਸਵਾਲ ਹੈਗਾ ਜ਼ਰੂਰ ਤੁਸੀਂ ਸ਼ੇਅਰ ਕਰ ਸਕਦੇ ਹੋ ਸਪੈਸ਼ਲੀ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਹਨਾਂ ਪ੍ਰੋਗਰਾਮਾਂ ਦੇ ਰਾਹੀਂ ਕਿਸੇ ਨੂੰ ਵੀ ਗਲਤ ਜਾਂ ਸਹੀ ਨਹੀਂ ਠਹਿਰਾਉਂਦੇ ਦੋਸਤੋ ਜਿਹੜੀ ਵੀ ਇਨਫੋਰਮੇਸ਼ਨ ਹੈਗੀ ਹੈ ਸਾਡੇ ਐਕਸਪਰਟ ਆਪਣੇ ਐਕਸਪੀਰੀਅੰਸ ਦੇ ਮੁਤਾਬਿਕ ਤੁਹਾਡੇ ਨਾਲ ਜਿਹੜੀ ਹੈਗੀ ਆਪਣੀ ਸ਼ੇਅਰ ਕਰਦੇ ਆ ਤਾਂ ਗੱਲ ਕਰਦੇ ਹਾਂ ਸਰ ਉਹ ਜਦ ਮੌਰਗੇਜ ਆਪਾਂ ਲੈਣੀ ਹੁੰਦੀ ਹੈ ਮੌਰਗੇਜ ਦੇ ਲਈ ਸਭ ਤੋਂ ਵੱਡਾ ਇੱਕ ਆਪਾਂ ਇੱਥੇ ਕਿਹਾ ਜਾਂਦਾ ਕਿ ਕ੍ਰੈਡਿਟ ਸਕੋਰ ਹੋਣਾ ਬਹੁਤ ਜ਼ਰੂਰੀ ਹੈ ਜੀ ਕ੍ਰੈਡਿਟ ਸਕੋਰ ਤੁਹਾਡਾ ਚੈੱਕ ਹੋਏਗਾ ਕਿਤੇ ਵੀ ਅਸੀਂ ਜਾਣਦੇ ਜੀ ਪਹਿਲਾਂ ਕਿਹਾ ਜਾਂਦਾ ਕ੍ਰੈਡਿਟ ਸਕੋਰ ਤੁਹਾਡਾ ਚੈੱਕ ਹੋਏਗਾ ਕੀ ਕੋਈ ਐਦਾਂ ਦੀ ਜਿਹੜੀ ਹੈਗੀਆਂ ਕੁਝ ਜਿਹੜੇ ਹੈਗੇ ਪ੍ਰੋਡਕਟਸ ਹੁੰਦੇ ਨੇ ਸਪੈਸ਼ਲੀ ਮੌਰਗੇਜ ਦੇ ਵਿੱਚ ਸਪੋਜ਼ ਹੁਣ ਜਿਹੜੇ ਨਿਊਲੀ ਇਮੀਗ੍ਰੈਂਟ ਆਉਂਦੇ ਨੇ ਜਾਂ ਉਹਨਾਂ ਦਾ ਕਈਆਂ ਦਾ ਕ੍ਰੈਡਿਟ ਸਕੋਰ ਬਿਲਕੁਲ ਵੀ ਨਹੀਂ ਹੁੰਦਾ ਕੀ ਉਹ ਫਿਰ ਬਿਲਕੁਲ ਮੌਰਗੇਜ ਨਹੀਂ ਲੈ ਸਕਦੇ ਜਾਂ ਉਹਨਾਂ ਦੇ ਲਈ ਵੀ ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਬਈ ਹਾਂਜੀ ਕਿਉਂਕਿ ਹਰ ਇੱਕ ਕਿਸੇ ਵੀ ਮੌਰਗੇਜ ਵਾਲੇ ਨੂੰ ਪੁੱਛਿਆ ਹਾਂਜੀ ਸਰ ਕ੍ਰੈਡਿਟ ਸਕੋਰ ਕੀ ਹੈ ਪਹਿਲਾਂ ਉਹ ਕੁਐਸਚਨ ਇਹ ਪੁੱਛਦੇ ਨੇ ਹੁਣ ਬੰਦੇ ਕਈ ਡਰਦੇ ਨੇ ਵੀ ਹਾਂਜੀ ਵੀ ਮੇਰਾ ਤਾਂ ਕ੍ਰੈਡਿਟ ਸਕੋਰ ਹੀ ਨਹੀਂ ਹੈ ਸਪੋਜ਼ ਹਸਬੈਂਡ ਕੰਮ ਕਰਦਾ ਹੈ ਵਾਈਫ ਬਿਲਕੁਲ ਵੀ ਕੰਮ ਨਹੀਂ ਕਰਦੀ ਆ ਕੱਲ ਨੂੰ ਵਾਈਫ ਆਪਣੇ ਨਾਮ ਤੇ ਘਰ ਲੈਣਾ ਚਾਹੁੰਦੀ ਹੈ ਕੀ ਇਦਾਂ ਦੀ ਅਵੇਲੇਬਿਲਟੀ ਹੈ ਇਦਾਂ ਦੀ ਪੋਸੀਬਿਲਿਟੀਜ਼ ਹੁੰਦੀਆਂ ਨੇ ਕਿ ਜਿਨ੍ਹਾਂ ਦੇ ਕ੍ਰੈਡਿਟ ਸਕੋਰ ਬਿਲਕੁਲ ਵੀ ਮਤਲਬ ਕਿ ਕ੍ਰੈਡਿਟ ਸਕੋਰ ਤੋਂ ਬਿਨਾਂ ਕੀ ਆਪਸ਼ਨਸ ਹੁੰਦੀਆਂ ਨੇ ਗੁੱਡ ਕੁਐਸਚਨ ਹਨੀ ਇਹਦੇ 'ਚ ਪ੍ਰੋਗਰਾਮ ਹੈਗੇ ਸਾਡੇ ਕੋਲ ਜੇ ਅਗਰ ਕ੍ਰੈਡਿਟ ਸਕੋਰ ਨਹੀਂ ਵੀ ਹੈ ਕਲਾਇੰਟਸ ਦਾ ਉਹ ਵੀ ਕੁਆਲੀਫਾਈ ਕਰ ਸਕਦੇ ਹਾਂ ਮੌਰਗੇਜ ਦੇ ਲਈ ਉਹਨਾਂ ਦੀ ਫਿਰ ਅਸੀਂ ਰੈਂਟਲ ਪੇਮੈਂਟ ਔਰ ਬਿਲ ਪੇਮੈਂਟ ਹਿਸਟਰੀ ਚੈੱਕ ਕਰ ਲੈਂਦੇ ਅਗਰ ਉਹਨਾਂ ਦੇ ਕੋਲ ਕੋਈ ਕ੍ਰੈਡਿਟ ਸਕੋਰ ਜਾਂ ਕ੍ਰੈਡਿਟ ਕਾਰਡ ਨਹੀਂ ਹੁੰਦਾ
ਤੇ ਉਹ ਇੱਕ ਆਪਸ਼ਨ ਹੈਗਾ ਐਂਡ ਫॉर ਨਿਊ ਇਮੀਗ੍ਰੈਂਟਸ ਸਪੈਸ਼ਲੀ ਜਿਹੜੇ ਨਵੇਂ ਇਮੀਗ੍ਰੈਂਟਸ ਨੇ ਈਵਨ ਜਿਹੜੇ ਵਰਕ ਪਰਮਿਟ ਤੇ ਹੈਗੇ ਜੀ ਉਹ ਕਲਾਇੰਟਸ ਵੀ ਕੁਆਲੀਫਾਈ ਕਰ ਸਕਦੇ ਆ ਇਸ ਪ੍ਰੋਗਰਾਮ ਦੇ ਅੰਡਰ ਵਿਦ ਐਜ਼ ਲਿਟਲ ਐਜ਼ 5% ਡਾਊਨ ਪੇਮੈਂਟ. Okay. So these are very good programs. They are available especially for these clients who are new immigrants who don't have credit history. क्योंकि ਜਦੋਂ ਤੁਸੀਂ ਆਉਂਦੇ ਹੋ right away तो credit card ਵੀ ਨਹੀਂ ਮਿਲਦਾ ਕਈ ਵਾਰੀ ਨਾ. Right, ਬਿਲਕੁਲ. ਤੇ ਜਦੋਂ ਮਿਲਦਾ ਵੀ ਹੈ ਤਾਂ ਤੁਹਾਨੂੰ 2 ਸਾਲ ਮਿਨੀਮਮ ਚਾਹੀਦਾ credit establish ਕਰਨ ਲਈ. Right. That is bank's requirement. ਜਿਹਦੇ ਵੀ ਤੁਸੀਂ ਤੁਹਾਡਾ credit score ਜਦੋਂ establish ਹੁੰਦਾ ਜਦੋਂ ਤੁਸੀਂ 2 ਸਾਲ ਹੋ ਜਾਂਦੇ ਤੁਹਾਨੂੰ credit card use ਕਰਦੇ ਜੀ ਤੇ ਹੁਣ ਜਿਹੜੇ ਪ੍ਰੋਗਰਾਮਸ ਨੇ ਇਹਦੇ ਵਿੱਚ ਕੋਈ credit history ਦੀ ਲੋੜ ਨਹੀਂ ਪੈਂਦੀ ਜੀ. ਜੇ ਅਗਰ ਕੋਈ ਕਲਾਇੰਟਸ ਨੇ ਉਹ ਇੱਥੇ ਮੋਰ ਦੈਨ 5 ਇਅਰਸ ਵੀ ਹੈਗੇ ਕਾਫੀ ਟਾਈਮ ਤੋਂ ਹੈਗੇ ਉਹਨਾਂ ਦੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ ਉਹ ਵੀ ਕੁਆਲੀਫਾਈ ਕਰ ਸਕਦੇ ਆ ਵਿਦਆਊਟ ਕ੍ਰੈਡਿਟ ਕਾਰਡ ਕ੍ਰੈਡਿਟ ਹਿਸਟਰੀ ਔਨ ਦ ਬੇਸਿਸ ਆਫ देयर ਰੈਂਟਲ ਪੇਮੈਂਟ ਐਂਡ ਬਿਲ ਪੇਮੈਂਟ ਹਿਸਟਰੀ. ਤੇ ਇਸ ਲਈ ਮੈਂ ਹਮੇਸ਼ਾ ਸੁਜੈਸਟ ਕਰਦਾ ਜਿਹੜੇ ਕਲਾਇੰਟਸ ਨੇ ਆਪਣੇ ਜਿਹੜੇ ਪ੍ਰੋਸਪੈਕਟਿਵ ਹੋਮ ਬਾਇਰਸ ਨੇ ਕਿ ਤੁਹਾਡੀ ਜਿਹੜੀ ਰੈਂਟ ਪੇਮੈਂਟ ਹਿਸਟਰੀ ਹੈ ਉਹਦਾ ਰੈਕੋਰਡ ਰੱਖੋ ਤੁਸੀਂ ਵਿਦ 12 ਮੰਥਸ ਆਫ ਯੂਰ ਰੈਂਟ ਪੇਮੈਂਟਸ ਬਿਲ ਪੇਮੈਂਟਸ ਐਂਡ ਯੂਰ ਬੈਂਕ ਸਟੇਟਮੈਂਟਸ. ਤੇ ਜਿਹੜਾ ਰੈਂਟ ਪੇਮੈਂਟ ਵੈਰੀਫਾਈ ਕਰਦੇ ਬੈਂਕ ਉਹਨਾਂ ਦੇ ਉਸ ਦੇ ਲਈ ਤੁਹਾਨੂੰ ਚਾਹੀਦਾ ਹੋਣਾ 12 ਮਹੀਨੇ ਦੀ ਬੈਂਕ ਸਟੇਟਮੈਂਟਸ ਜਿਹਦੇ ਵਿੱਚ ਤੁਹਾਡਾ ਰੈਂਟ ਜਾ ਰਿਹਾ ਹੈਗਾ ਔਨ ਅ ਰੈਗੂਲਰ ਬੇਸਿਸ. ਦੇ ਵਾਂਟ ਟੂ ਸੀ ਰੈਂਟ ਇਜ਼ ਕਮਿੰਗ ਆਊਟ ਆਫ ਦੈਟ ਅਕਾਊਂਟ. ਦੇ ਆਲਸੋ ਵਾਂਟ ਟੂ ਗੈਟ ਅ ਲੈਟਰ ਫਰਮ ਲੈਂਡਲੋਰਡ. ਜਿਹੜਾ ਲੈਂਡਲੋਰਡ ਹੈ ਉਹ ਲੈਟਰ ਇਸ਼ੂ ਕਰਦਾ ਵੀ ਇਹਨਾਂ ਦੀ ਪੇਮੈਂਟ ਜਿਹੜੀ ਹੈ ਹਿਸਟਰੀ that ਚੰਗੀ ਰਹੀ ਹੈ. ਤੇ ਮੇਕ ਸ਼ੋਰ ਯੂ ਹੈਵ ਗੁੱਡ ਰਿਲੇਸ਼ਨਸ਼ਿਪ ਵਿਦ ਯੋਰ ਲੈਂਡਲੋਰਡ ਆਲਸੋ ਫॉर दैट. ਐਂਡ ਆਲਸੋ ਮੇਕ ਸ਼ੋਰ ਯੂ ਹੈਵ all the bank statements. Don't like I mean you can always access bank statement online nowadays, but it's good to have the record, keep it in a file, and whenever these things are required you can send it to the bank. और बाकी ਜਿਹੜਾ ਬਿੱਲ ਹੈ ਉਹ ਵੀ ਕੋਈ ਨਾ ਕੋਈ ਇੱਕ ਬਿੱਲ ਤੁਹਾਡੇ ਨਾਂ ਤੇ ਕੋਈ ਨਾ ਕੋਈ ਹੋਣਾ ਚਾਹੀਦਾ ਕੋਈ ਯੂਟਿਲਿਟੀ ਦਾ ਇਲੈਕਟ੍ਰਿਸਿਟੀ ਦਾ ਜਾਂ ਵਾਟਰ ਦਾ ਇਸ ਤਰ੍ਹਾਂ ਦੇ ਕੋਈ ਬਿੱਲ ਅਗਰ ਤੁਹਾਡੇ ਨਾਂ ਤੇ ਹੈਗਾ ਟੈਲੀਫੋਨ ਦਾ ਜਾਂ ਕੇਬਲ ਦਾ ਉਹ ਸਾਰੇ ਵੀ ਮੈਟਰ ਕਰਦੇ ਇਸ ਪ੍ਰੋਗਰਾਮ ਦੇ. ਅੱਛਾ ਕ੍ਰੈਡਿਟ ਸਕੋਰ ਦੇ ਲਈ ਮੈਂ ਜਦੋਂ ਦੇਖਦੇ ਆ ਕਿ ਕਈ ਦਫਾ ਇਹ ਕਿਹਾ ਜਾਂਦਾ ਵੀ ਕ੍ਰੈਡਿਟ ਕਾਰਡ ਜਿਹੜਾ ਹੈਗਾ ਪ੍ਰੋਪਰ ਯੂਜ਼ ਕੀਤਾ ਜਾਵੇ ਮੈਕਸਿਮਮ ਯੂਜ਼ ਕਰੋ ਜੀ ਤੁਹਾਡਾ ਕ੍ਰੈਡਿਟ ਸਕੋਰ ਬਣੇਗਾ ਜੀ. ਕ੍ਰੈਡਿਟ ਸਕੋਰ ਦਾ ਜਿਵੇਂ ਅਸੀਂ ਕ੍ਰੈਡਿਟ ਕਾਰਡ ਦੀ ਗੱਲ ਹੁਣ ਕਈ ਲੋਕ ਕਹਿੰਦੇ ਨੇ ਵੀ ਮੈਂ ਕ੍ਰੈਡਿਟ ਕਾਰਡ ਯੂਜ਼ ਨਹੀਂ ਕਰਨਾ ਚਾਹੁੰਦਾ ਵੀ ਮੈਂ ਆਪਣੇ ਡੈਬਿਟ ਕਾਰਡ ਤੋਂ ਯੂਜ਼ ਕਰਦਾ. ਜ਼ਰੂਰੀ ਹੈ ਵੀ ਸਾਨੂੰ ਕ੍ਰੈਡਿਟ ਕਾਰਡ ਯੂਜ਼ ਕਰਨਾ ਜ਼ਰੂਰੀ ਹੈ ਵੀ ਨਹੀਂ ਅਸੀਂ ਡੈਬਿਟ ਕਾਰਡ ਜਾਂ ਨਾਰਮਲ ਜੋ ਵੀ ਸਾਡੇ ਇੱਕ ਕੋਈ ਵੀ ਹੈਗਾ ਅਗਲਾ ਕਹਿੰਦਾ ਵੀ ਮੈਂ ਜੀ ਆਪਣੇ ਚਲੋ ਆਪਣੇ ਡੈਬਿਟ ਕਾਰਡਸ ਨੂੰ ਯੂਜ਼ ਕਰ ਰਹੇ ਹਾਂ ਕਿ ਮੈਨੂੰ ਕ੍ਰੈਡਿਟ ਕਾਰਡ ਲੈਣਾ ਹੀ ਪਏਗਾ ਕਿਉਂਕਿ ਅਸੀਂ ਕਾਫੀ ਬੈਂਕਸ ਦੇ ਉੱਤੇ ਜਾਂਦੇ ਹਾਂ ਤੇ ਹਰ ਇੱਕ ਬੈਂਕ ਦੀ ਡਿਮਾਂਡ ਹੁੰਦੀ ਹੈ ਇੱਕ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਜਾਂ ਉਹ ਰਿਕੁਐਸਟ ਕਰਦੇ ਨੇ ਵੀ ਤੁਸੀਂ ਆਪਣਾ ਕ੍ਰੈਡਿਟ ਕਾਰਡ ਲੈ ਲਓ. ਕੀ ਅਸੀਂ ਜ਼ਿਆਦਾ ਕ੍ਰੈਡਿਟ ਕਾਰਡ ਲੈ ਕੇ ਆਪਣਾ ਕ੍ਰੈਡਿਟ ਸਕੋਰ ਵੱਡਾ ਕਰ ਸਕਦੇ ਹਾਂ ਜਾਂ ਜਿਹੜੇ ਹੈਗੇ ਨੇ ਅਸੀਂ ਕ੍ਰੈਡਿਟ ਕਾਰਡਸ ਤੋਂ ਬਚਣਾ ਚਾਹੀਦਾ ਸਾਨੂੰ ਤਾਂ ਕਿ ਸਾਡਾ ਕ੍ਰੈਡਿਟ ਸਕੋਰ ਜ਼ਿਆਦਾ ਠੀਕ ਹੋਵੇ? because this is something which a lot of people think back home especially India ਵਿੱਚ ਜਦੋਂ ਦੂਜੀ ਕੰਟਰੀ ਤੋਂ ਆਉਂਦੇ ਕਿ ਕ੍ਰੈਡਿਟ ਕਾਰਡ ਇਜ਼ ਬੈਡ ਥਿੰਗ ਕਿਉਂਕਿ ਉਹਦੇ 'ਚ ਸਕੈਮ ਹੁੰਦੇ ਕੋਈ ਇਸ ਤਰ੍ਹਾਂ ਦੀ ਗੱਲਾਂ ਹੋ ਜਾਂਦੀ ਕੋਈ ਬਟ ਕ੍ਰੈਡਿਟ ਕਾਰਡ ਇੱਥੇ ਜਿਹੜੀ ਹੈ ਨਾ ਕ੍ਰੈਡਿਟ ਕਾਰਡ ਇਜ਼ ਵੈਰੀ ਇੰਪੋਰਟੈਂਟ. ਜਦੋਂ ਤੁਸੀਂ ਆਉਂਦੇ ਹੋ ਐਜ਼ ਸੂਨ ਐਜ਼ ਯੂ ਗੈਟ ਐਨ ਓਪਰਚੁਨਿਟੀ ਅਗਰ ਤੁਹਾਨੂੰ ਕੋਈ ਕ੍ਰੈਡਿਟ ਕਾਰਡ ਆਫਰ ਕਰ ਰਿਹਾ ਹੈਗਾ ਉਹਨੂੰ ਕ੍ਰੈਡਿਟ ਕਾਰਡ ਨੂੰ ਲੈ ਲਓ ਤੁਸੀਂ ਦੈਟ ਹੈਲਪਸ ਯੂ ਇਨ ਐਸਟੈਬਲਿਸ਼ਿੰਗ ਕ੍ਰੈਡਿਟ. ਉਹਨੂੰ ਯੂਜ਼ ਕਰੋ ਬੇਸ਼ੱਕ ਤੁਸੀਂ $10 $5 ਛੋਟਾ ਅਮਾਊਂਟ ਵੀ ਯੂਜ਼ ਕਰ ਲਓ ਤੁਸੀਂ ਉਹਦੇ ਨਾਲ ਵੀ ਤੁਹਾਡੇ ਕ੍ਰੈਡਿਟ ਹਿਸਟਰੀ ਐਸਟੈਬਲਿਸ਼ ਹੋਏਗੀ. ਇਟ ਡਜ਼ਨਟ ਮੈਟਰ ਦੈਟ ਯੂ ਸ਼ੁੱਡ ਹੈਵ ਅ ਬਿਗ ਲਾਈਨ ਆਫ ਬਿਗ ਕ੍ਰੈਡਿਟ ਫੈਸਿਲਿਟੀ ਔਰ ਅ ਬਿਗ ਲਿਮਿਟ ਔਨ ਦੈਟ ਕ੍ਰੈਡਿਟ ਕਾਰਡ. ਛੋਟਾ ਵੀ ਕ੍ਰੈਡਿਟ ਕਾਰਡ ਹੋਏ $1000 $500 ਦਾ ਉਹਨੂੰ ਰੈਗੂਲਰ ਯੂਜ਼ ਕਰਦੇ ਰਹੋ ਤੇ ਮਿਨੀਮਮ 2 ਕ੍ਰੈਡਿਟ ਕਾਰਡਸ 2 ਸਾਲਾਂ ਲਈ ਤੁਸੀਂ ਯੂਜ਼ ਕਰਦੇ ਹੋ ਜਦੋਂ ਤਾਂ ਤੁਹਾਡਾ ਐਸਟੈਬਲਿਸ਼ ਹੋ ਜਾਂਦਾ ਕ੍ਰੈਡਿਟ ਕਾਫੀ ਚੰਗਾ ਮੰਨਿਆ ਜਾਂਦਾ ਉਹਨੂੰ. ਦੈਟਸ ਵਾਟ ਮੋਸਟ ਆਫ ਦ ਬੈਂਕਸ ਐਂਡ ਲੈਂਡਰਸ ਆਰ ਲੁਕਿੰਗ ਐਟ ਕਿ ਤੁਹਾਡੀ ਜਿਹੜੀ ਪਿਛਲੇ 2 ਸਾਲਾਂ ਵਿੱਚ ਕਿਸ ਤਰ੍ਹਾਂ ਦੀ ਤੁਹਾਡੀ ਕ੍ਰੈਡਿਟ ਹਿਸਟਰੀ ਰਹੀ ਹੈ ਤੁਹਾਡਾ ਰੀਪੇਮੈਂਟ ਕਿਸ ਤਰ੍ਹਾਂ ਦਾ ਰਿਹਾ ਹੈ. ਇੱਕ ਹੋਰ ਵੀ ਚੀਜ਼ ਜਿਹੜੀ ਇੰਪੋਰਟੈਂਟ ਹੈ ਕਿ ਕਦੇ ਵੀ 50% ਜੋ ਲਿਮਿਟ ਹੈ ਤੁਹਾਡੀ ਉਸ ਦੇ ਉੱਤੇ ਨਾ ਜਾਓ. ਜੇ ਸਪੋਜ਼ ਕਰੋ ਤੁਹਾਡਾ ਕ੍ਰੈਡਿਟ ਕਾਰਡ $500 ਦਾ ਹੈ ਤੇ 250 ਤੋਂ ਜ਼ਿਆਦਾ ਨਾ ਤੁਸੀਂ ਇੱਕ ਵਾਰੀ ਯੂਜ਼ ਕਰੋ. ਜਦੋਂ ਤੁਹਾਡਾ 250 ਤੱਕ 250 ਤੱਕ ਜਾਂ 50% ਤੋਂ ਐਕਸੀਡ ਕਰਦਾ ਹੈ ਵਾਪਸ ਉਹਨੂੰ ਪੇ ਕਰਕੇ ਵਾਪਸ ਵਿਦਿਨ 50% ਆਫ ਦਾ ਲਿਮਿਟ ਲੈ ਕੇ ਆ ਜਾਓ. ਤੇ ਜਿਹੜੇ ਕ੍ਰੈਡਿਟ ਕਾਰਡ ਦੇ ਫਲੈਕਸੀਬਲ ਹੁੰਦੇ ਹੋ ਯੂ ਕੈਨ ਪੇ ਐਨੀ ਟਾਈਮ ਦੇਰ ਇਜ਼ ਨੋ ਪੈਨਲਟੀ ਫॉर ਪੇਇੰਗ अर्ਲੀ ਐਂਡ ਆਲ ਦੈਟ. ਸੋ ਉਹ ਜਿਹੜਾ ਇੰਪੋਰਟੈਂਟ ਹੈ. ਪਲੱਸ ਇੱਕ ਹੋਰ ਜਿਹੜਾ ਮੈਂ ਰეკਮੈਂਡ ਕਰਦਾ ਕਿ ਤੁਸੀਂ ਉਹਨੂੰ ਪ੍ਰੀ ਆਥੋਰਾਈਜ਼ ਡੈਬਿਟ ਤੇ ਪਾਓ. ਜਿਹੜੀ ਤੁਹਾਡੀ ਪੇਮੈਂਟਸ ਨੇ ਐਟਲੀਸਟ ਮਿਨੀਮਮ ਪੇਮੈਂਟ ਜਿਹੜੀ ਹੈ ਉਹ ਤੁਹਾਡੀ ਜ਼ਰੂਰ ਜਾਣੀ ਚਾਹੀਦੀ ਡਿਊ ਡੇਟ ਤੇ ਹੋ ਜਾਣੀ ਚਾਹੀਦੀ. ਸੋ ਥੀਸ ਆਰ ਸਮ ਆਫ ਦ ਥਿੰਗਸ ਵੈਰੀ ਸਮਾਲ ਥਿੰਗਸ ਬਟ ਵੈਰੀ ਇੰਪੋਰਟੈਂਟ ਐਂਡ ਦੈਟ ਵਿਲ ਹੈਲਪ ਯੂ ਇਨ ਐਸਟੈਬਲਿਸ਼ਿੰਗ ਯੋਰ ਕ੍ਰੈਡਿਟ ਐਂਡ ਹੈਲਪਿੰਗ ਯੂ ਇਨ ਕੁਆਲੀਫਾਈਂਗ ਫॉर ਐਨੀ ਮੌਰਗੇਜ ਔਰ ਲੋਨ. ਤਾਂ ਦੋਸਤੋ ਸਾਡੇ ਨਾਲ ਮੌਰਗੇਜ ਐਕਸਪਰਟ ਜਿਹੜੇ ਹੈਗੇ ਨੇ ਸਪੈਸ਼ਲਿਸਟ ਵਿਵੇਕ ਅਹੂਜਾ ਜੀ ਜੁੜੇ ਨੇ. ਕਾਫੀ ਸਾਲਾਂ ਦਾ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਹੈਗਾ ਬੈਂਕ ਆਫ BMO ਨੂੰ ਜਿਹੜੇ ਹੈਗੇ ਨੇ ਰਿਪਰੈਜ਼ੈਂਟ ਕਰਦੇ ਨੇ. ਇਹਨਾਂ ਦੇ ਨਾਲ ਤੁਸੀਂ ਮੌਰਗੇਜ ਦੇ ਪ੍ਰਤੀ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ. ਇਹਨਾਂ ਨੂੰ ਕਾਲ ਵੀ ਕਰ ਸਕਦੇ ਹੋ ਸਾਨੂੰ ਮੈਸੇਂਜਰ ਦੇ ਰਾਹੀਂ ਵੀ ਸਵਾਲ ਪੁੱਛ ਸਕਦੇ ਹੋ. ਤਾਂ ਅਗਲਾ ਮੈਂ ਪੁੱਛਣਾ ਚਾਹੁੰਦਾ ਜੀ ਖਾਸ ਕਰਕੇ ਡਾਊਨ ਪੇਮੈਂਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਡਾਊਨ ਪੇਮੈਂਟ ਦੀ
ਕੀ ਆਪਸ਼ਨਸ ਹੁੰਦੀਆਂ ਨੇ? ਸਮਟਾਈਮਸ 5% 20% ਜਾਂ ਵਿਦਆਊਟ ਡਾਊਨ ਪੇਮੈਂਟ ਅਸੀਂ ਕੋਈ ਘਰ ਬਾਏ ਕਰ ਸਕਦੇ ਹਾਂ, ਕੀ ਪੋਸੀਬਿਲਿਟੀਜ਼ ਨੇ? ਡਾਊਨ ਪੇਮੈਂਟ ਜਿਹੜੀ ਮਿਨੀਮਮ 5% ਰਿਕੁਆਇਰਮੈਂਟ ਹੈ ਬੈਂਕਾਂ ਦੀ, ਤੇ ਉਹ ਜਿਹੜੀ 5% ਹੈ ਤੁਸੀਂ ਗਿਫਟ ਵੀ ਕਰ ਸਕਦੇ ਹੋ। ਗਿਫਟਡ ਡਾਊਨ ਪੇਮੈਂਟ ਐਕਸੈਪਟੇਬਲ ਹੈ, ਲੈ ਸਕਦੇ ਹੋ ਗਿਫਟ, ਲੇਕਿਨ ਉਹ ਗਿਫਟ ਜਿਹੜਾ ਹੈ ਉਹ ਇਮੀਡੀਏਟ ਫੈਮਿਲੀ ਤੋਂ ਆਣਾ ਚਾਹੀਦਾ, जैसे पेरेंट्स हो गए, ब्रदर सिस्टर, ओके, इवन स्पाउसेस कैन डू दैट। तो सपोज करो हस्बैंड वाइफ ने, हस्बैंड अगर है मॉर्गेज के लिए अप्लाई कर रहे हो, वाइफ नहीं कर दी फॉर सम रीजन, तो वाइफ भी कर सकती है। नो दिस इज समथिंग डिफरेंट विद एवरी लैंडर। बीमो इस तरह की पॉलिसी हैगी है, तो वो जड़ा है इट्स अ गुड ऑप्शन वेयर गिफ्टेड डाउन पेमेंट कैन बी यूज। जी बोरोड है डाउन पेमेंट वो भी यूज़ कर सकते हैं। ओके, मतलब क्रेडिट कार्ड तो लाइन ऑफ क्रेडिट तो ਤੁਸੀਂ अपने लाइन ऑफ क्रेडिट तो भी या क्रेडिट कार्ड तो भी डाउन पेमेंट ਦਾ ਹੈ ਜਿਹੜਾ ਕੰਟਰੀਬਿਊਸ਼ਨ ਕਰ ਸਕਦੇ ਹੋ। ਉਹਦੀ ਜਿਹੜੀ ਜਦੋਂ ਤੁਸੀਂ ਇਸ ਤਰ੍ਹਾਂ ਦਾ ਬੋਰੋ ਡਾਊਨ ਪੇਮੈਂਟ ਯੂਜ਼ ਕਰਦੇ ਹੋ, ਉਹਦੇ ਅੰਦਰ ਥੋੜਾ ਜਿਹਾ ਪ੍ਰੀਮੀਅਮ ਵੱਧ ਜਾਂਦਾ ਹੈ, ਜਿਹੜਾ CMSC ਦਾ ਪ੍ਰੀਮੀਅਮ ਹੈ, ਜਿਹੜਾ ਇੰਸ਼ੋਰਰ ਦਾ ਪ੍ਰੀਮੀਅਮ ਹੈ, ਉਹ ਵੱਧ ਜਾਂਦਾ ਥੋੜਾ ਜਿਹਾ। ਉਹ ਮੈਂ ਐਕਸਪਲੇਨ ਕਰ ਸਕਦਾ ਜੇ ਕਿਸੇ ਦੀ ਰਿਕੁਆਇਰਮੈਂਟ ਹੈ। ਆਈ ਕੈਨ ਆਲਵੇਜ਼ ਐਕਸਪਲੇਨ them when they call me more in detail ਕਿ ਉਹ ਕਿਸ ਤਰ੍ਹਾਂ ਦੇ ਪ੍ਰੋਗਰਾਮ ਵਰਕ ਕਰਦੇ। ਰਾਈਟ ਉਹਦੇ ਵਿੱਚ ਵੀ ਕਿਉਂਕਿ ਆਪਸ਼ਨਸ ਕਾਫੀ ਨੇ, ਜਿਵੇਂ ਮੈਨੂੰ ਲੱਗਦਾ RESP ਹੁੰਦਾ ਜੀ, RESP ਤੋਂ ਵੀ ਤੁਸੀਂ ਕਰ ਸਕਦੇ ਹੋ, ਲੇਕਿਨ ਇਹਦੇ ਵਿੱਚ ਕੀ ਹੈ, ਸਾਡੇ ਕੋਲ 24-25 ਮਿੰਟ ਦੇ ਵਿੱਚ ਅਸੀਂ ਡਿਟੇਲ ਦੇ ਨਾਲ ਗੱਲਬਾਤ ਨਹੀਂ ਕਰ ਸਕਦੇ। ਸਾਡੇ ਲਈ ਇਹੀ ਹੁੰਦੀ ਹੈ ਕਿ ਅਸੀਂ ਤੁਹਾਨੂੰ ਜਿਹੜੀ ਹੈਗੀ ਹੈ ਜਿਹੜੇ ਪੁਆਇੰਟਸ ਜਿਹੜੇ ਹੈਗੇ ਨੇ, ਹੈਡਿੰਗਸ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈਗਾ ਡਾਇਰੈਕਟਲੀ ਤੁਸੀਂ, ਕਿਉਂਕਿ ਕੋਈ ਵੀ ਡਿਟੇਲ ਦੇ ਨਾਲ ਜਾਣਕਾਰੀ ਲੈਣੀ ਹੈ, ਕਿਉਂਕਿ ਮੋਰਗੇਜ ਲੈਣੀ ਇੱਕ ਬਹੁਤ ਵੱਡਾ, ਇੱਕ ਸਾਡੇ ਲਈ ਇੱਕ ਬਹੁਤ ਵੱਡਾ ਇੱਕ ਚੈਲੰਜ ਵੀ ਹੁੰਦਾ, ਤੇ ਅਪਰੂਵ ਕਰਾਉਣਾ ਵੀ ਇੱਕ ਚੈਲੰਜ ਹੁੰਦਾ ਤੁਹਾਡੇ ਲਈ। ਡਾਕੂਮੈਂਟਸ ਦੀ ਕਿੱਦਾਂ ਕੀ ਹੋਣਾ, ਉਹਦੇ ਨਾਲ ਕੀ ਹੈ, ਤੁਸੀਂ ਇਹਨਾਂ ਨੂੰ ਫੇਸ ਟੂ ਫੇਸ ਵੀ ਮਿਲ ਸਕਦੇ ਹੋ, ਫੋਨ ਦੇ ਉੱਤੇ ਜਿਹੜੀ ਇਹਨਾਂ ਦੇ ਨਾਲ ਗੱਲਬਾਤ ਕਰਕੇ, ਕੁਐਸਚਨ ਕਰਕੇ ਆਪਣੀ ਜਿਹੜੀ ਹੈਗੀ ਇੱਕ ਜਿਹੜੀ, ਜੇਕਰ ਤੁਸੀਂ ਮੋਰਗੇਜ ਅਪਲਾਈ ਕਰਨਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ, ਤਾਂ ਇਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਸਕਦਾ ਵਿਵੇਕ ਅਹੂਜਾ ਜੀ ਦੇ ਨਾਲ। ਇਹਨਾਂ ਦਾ ਹੈਲਪਲਾਈਨ ਨੰਬਰ ਰੈਗੂਲਰ ਸਕਰੀਨ ਦੇ ਉੱਤੇ ਜਾਰੀ ਹੈ। ਤੇ ਅਗਰ ਆਪਾਂ ਗੱਲ ਕਰਦੇ ਹਾਂ ਸਰ, ਇੱਕ ਬਿਲਡਰ ਮੋਰਗੇਜ ਦੀ ਗੱਲ ਹੁੰਦੀ ਹੈ, ਅਪਰੂਵਲ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਇੱਕ ਟਾਈਮ ਫਰੇਮ ਦੀ ਗੱਲ ਹੁੰਦੀ ਹੈ ਵੀ ਉਹਦੇ ਵਿੱਚ ਕੀ ਜਿਹੜੀ ਹੈਗੀ ਹੈ ਵੈਲੀਡੇਸ਼ਨਸ ਹੁੰਦੀਆਂ ਨੇ, ਵੀ ਕੀ ਟਾਈਮ ਫਰੇਮ ਹੁੰਦਾ ਜਿਹੜੀ ਇੱਕ ਬਿਲਡਰ ਮੋਰਗੇਜ ਹੁੰਦੀ ਹੈ ਸਰ? ਬਿਲਡਰ ਮੋਰਗੇਜ ਥੋੜਾ ਜਿਹਾ ਡਿਫਰੈਂਟ ਹੁੰਦਾ, ਕਿਉਂਕਿ ਉਹ ਜ਼ਿਆਦਾ ਟਾਈਮ ਲੱਗਦਾ ਹੈ। ਬਿਲਡਰ ਮੋਰਗੇਜ ਕਈ ਵਾਰੀ 1 ਸਾਲ ਤੋਂ ਵੀ ਜ਼ਿਆਦਾ ਲੱਗ ਜਾਂਦਾ ਹੈ ਘਰ ਬਣਨ ਲਈ ਨਾ। ਜੀ ਉਹਦੇ ਲਈ ਸਾਡੇ ਕੋਲ ਪ੍ਰੋਗਰਾਮ ਹੈਗੇ, ਐਂਡ ਵਨ ਆਫ ਦਾ ਕੰਸਰਨ ਜਿਹੜੀ ਕਿ ਅਸੀਂ ਦੇਖਦੇ ਮਾਰਕੀਟ ਵਿੱਚ ਹੈਗੀ ਕਲਾਇੰਟਸ ਨੂੰ, ਕਿ ਅਸੀਂ ਅਗਰ ਬਿਲਡਰ ਦੇ ਨਾਲ ਜਾਈਏ ਤੇ ਉਹਦੇ ਬਾਅਦ ਫਿਰ ਜਦੋਂ ਸਾਡਾ ਪੋਜੈਸ਼ਨ ਦਾ ਟਾਈਮ ਆਏਗਾ, ਉਸ ਵੇਲੇ ਫਿਰ ਦੁਬਾਰਾ ਕ੍ਰੈਡਿਟ ਚੈੱਕ ਜਾਂ ਇਨਕਮ ਚੈੱਕ ਹੋਏਗਾ, ਤੇ ਉਹ ਅਸੀਂ ਨਹੀਂ ਕਰਦੇ। ਤੇ ਉਹ ਜਿਹੜੀ ਵਰੀ ਹੈ ਕਲਾਇੰਟਸ ਦੀ, ਜਿਹੜੀ ਇੱਕ ਕੰਸਰਨ ਹੈ, ਉਹ ਵੀ ਆਰ ਟੇਕਿੰਗ ਦੈਟ ਅਵੇ ਬਾਈ ਹੈਵਿੰਗ ਦਿਸ ਕਾਈਂਡ ਆਫ ਪ੍ਰੋਗਰਾਮ ਇਨ ਪਲੇਸ, ਕਿ ਵੀ ਜਿਹੜਾ ਤੁਸੀਂ ਅਪਰੂਵਲ ਅਸੀਂ ਦਿੰਦੇ ਤੁਹਾਨੂੰ ਐਟ ਦਾ ਟਾਈਮ ਆਫ ਯੂਰ ਵੈਨ ਯੂ ਸਾਈਨ ਦਾ ਪਰਚੇਸ ਕੰਟਰੈਕਟ, ਉਸ ਵੇਲੇ ਇੱਕ ਅਸੀਂ ਅਪਰੂਵਲ ਕਰਦੇ, ਫਿਰ ਅਸੀਂ ਅਪਰੂਵਲ ਲੈਟਰ ਭੇਜਦੇ ਬਿਲਡਰ ਨੂੰ, ਕਲਾਇੰਟਸ ਨੂੰ, ਕਿ ਵੀ ਤੁਹਾਡਾ ਹੁਣ ਅਪਰੂਵਲ ਹੋ ਗਿਆ। ਦੈਟ ਇਜ਼ देयर ਫਾਈਨਲ ਅਪਰੂਵਲ ਐਜ਼ ਲੌਂਗ ਐਜ਼ ਕੋਈ ਚੇਂਜ ਨਹੀਂ ਕਰਦੇ ਕਲਾਇੰਟਸ। ਜੇ ਸਪੋਜ਼ ਕਰੋ ਕਲੋਜ਼ਰ ਟੂ ਪੋਜੈਸ਼ਨ ਉਹ ਕਹਿੰਦੇ ਸਾਨੂੰ ਕੁਝ ਅਪਗ੍ਰੇਡਸ ਕਰਨੇ ਹੈਗੇ, ਕੁਝ ਹੋਰ ਐਡ ਕਰਨਾ ਹੈ, ਜਾਂ ਫਿਰ ਸਾਨੂੰ ਅਸੀਂ ਉਹਨਾਂ ਦਾ ਸਪੋਜ਼ ਕਰੋ 5 ਈਅਰ ਫਿਕਸ ਤੇ ਅਸੀਂ ਕੀਤਾ ਹੋਇਆ ਉਹਨਾਂ ਦਾ ਅਪਰੂਵਲ, ਹੁਣ ਉਹ ਕਹਿੰਦੇ ਨਹੀਂ ਸਾਨੂੰ ਹਮ 3 ਈਅਰ ਫਿਕਸ ਜਾਂ ਸਾਨੂੰ ਵੇਰੀਏਬਲ ਰੇਟ ਚਾਹੀਦਾ ਹੁਣ ਕਲੋਜ਼ਰ ਟੂ ਪੋਜੈਸ਼ਨ, ਦੈਨ ਉਹ ਫਿਰ ਦੁਬਾਰਾ ਤੋਂ ਕ੍ਰੈਡਿਟ ਚੈੱਕ ਫਿਰ ਔਰ ਇਨਕਮ ਚੈੱਕ ਫਿਰ ਦੁਬਾਰਾ ਐਪਲੀਕੇਸ਼ਨ ਹੋਏਗੀ ਫਿਰ ਦੁਬਾਰਾ ਤੋਂ। ਲੇਕਿਨ ਅਗਰ ਉਹ ਕੋਈ ਚੇਂਜ ਨਹੀਂ ਕਰਦੇ ਤਾਂ ਫਿਰ ਕੋਈ ਵੀ ਅਸੀਂ ਦੁਬਾਰਾ ਇਨਕਮ ਐਮਪਲੋਇਮੈਂਟ ਕ੍ਰੈਡਿਟ ਚੈੱਕ ਨਹੀਂ ਕਰਦੇ। ਰਾਈਟ ਕਿਉਂਕਿ ਇਹਦੇ ਵਿੱਚ ਵੀ ਕਿਉਂਕਿ ਕਾਫੀ ਜ਼ਿਆਦਾ ਹੁੰਦਾ ਹੈ। ਕੁਛ ਆਪਾਂ ਮੈਂ ਪੁੱਛਣਾ ਚਾਹਨਾ ਕਿ ਲੋਟ ਫਾਈਨਾਂਸਿੰਗ, ਜਿਵੇਂ ਸਿਰਫ ਕਈ ਲੋਟਸ ਦੀ ਅੱਜ ਕੱਲ ਤਾਂ ਚਲੋ ਥੋੜਾ ਜਿਹਾ ਹੁੰਦਾ ਕਿ ਕਈ ਲੋਟਸ ਹੀ ਲੈਣਾ ਚਾਹੁੰਦੇ ਨੇ, ਵੀ ਉਹ ਕਹਿੰਦੇ ਨੇ ਵੀ ਅਸੀਂ ਲੋਟ ਲੈਣਾ ਚਾਹੁੰਦੇ, ਤਾਂ ਇਕੱਲੇ ਲੋਟ ਦੀ ਫਾਈਨਾਂਸਿੰਗ ਦੀ ਕੀ ਪ੍ਰੋਸੈਸ ਹੁੰਦਾ ਸਰ? ਲੋਟ ਦੀ ਫਾਈਨਾਂਸਿੰਗ ਵੀ ਆਪਾਂ ਕਰ ਸਕਦੇ ਅਗਰ ਰੈਜ਼ੀਡੈਂਸ਼ੀਅਲ ਨੇਬਰਹੁੱਡ ਵਿੱਚ ਲੋਟ ਹੈ, ਉਹਦਾ ਅਰਾਊਂਡ 60-65% ਤੱਕ ਅਸੀਂ ਲਾਈਨ ਆਫ ਕ੍ਰੈਡਿਟ ਕਰਦੇ ਉਹਦੀ, ਇੰਟਰਸਟ ਓਨਲੀ, ਉਹਦਾ ਰੇਟ ਵੀ ਚੰਗਾ ਹੈ। ਉਹਦਾ ਐਡਵਾਂਟੇਜ ਹੈ ਕਿ ਤੁਸੀਂ ਜਦੋਂ ਲੋਟ ਲੈਂਦੇ ਹੋ ਉਹ ਜਿਹੜੀ ਲਾਈਨ ਆਫ ਕ੍ਰੈਡਿਟ ਹੁੰਦੀ ਉਹਨੂੰ ਤੁਸੀਂ ਫਲੈਕਸੀਬਲ ਹੁੰਦੀ, ਤੁਸੀਂ ਉਹਨੂੰ ਕਦੇ ਵੀ ਪੇ ਕਰ ਸਕਦੇ ਹੋ, ਬਟ ਤੁਹਾਡੇ ਕੋਲ ਫੈਸਿਲਿਟੀ ਬਣ ਜਾਂਦੀ ਹੈ ਕਿ ਤੁਸੀਂ ਚਾਹੋ ਤਾਂ ਉਹਨੂੰ ਕਦੇ ਵੀ ਯੂਜ਼ ਕਰਕੇ ਜਾਂ ਉਹਨੂੰ ਫਿਰ ਪੇ ਆਫ ਕਰ ਦਿਓ। ਇੰਟਰਸਟ ਓਨਲੀ ਬੜੀ ਮਾਮੂਲੀ ਜੀ ਪੇਮੈਂਟ ਉਹਦੀ ਹੁੰਦੀ ਹੈ, ਮੈਨੇਜੇਬਲ, ਸੋ ਦੈਟਸ ਅ ਵੈਰੀ ਗੁੱਡ ਪ੍ਰੋਡਕਟ ਫॉर ਐਨੀਬਡੀ ਹੂ ਇਜ਼ ਵਾਂਟਿੰਗ ਟੂ ਬਾय ਔਰ ਬਿਲਡ देयर ओन होम। ਜੇ ਸਪੋਜ਼ ਕਰੋ ਕਿ ਲੋਟ ਲੈ ਕੇ ਆਪਣਾ ਘਰ ਬਣਾਉਣਾ ਚਾਹੁੰਦਾ ਤੇ ਉਹਦੇ ਲਈ ਉਹ ਫਾਈਨੈਂਸਿੰਗ ਅਵੇਲੇਬਲ ਹੈ ਆਪਸ਼ਨ। ਉਹਦੇ ਬਾਅਦ ਫਿਰ ਆਪਾਂ ਡਰਾ ਮੌਰਗੇਜ ਵੀ ਕਰ ਸਕਦੇ ਉਹਦੀ, ਉਹਦੇ ਡਰਾ ਮੌਰਗੇਜ। ਹਾਂ, ਜੇ ਸੈਲਫ ਬਿਲਡ ਪ੍ਰੋਡਕਟ ਹੈ ਉਹ ਥੋੜਾ ਜਿਹਾ ਕੰਪਲਿਕੇਟਡ ਹੈ, ਇਟਸ ਨਾਟ ਵੈਰੀ ਈਜ਼ੀ। ਕਹਾਂ ਸੈਲਫ ਬਿਲਡ ਪ੍ਰੋਡਕਟ ਵੀ ਹੁੰਦਾ, ਵੀ ਸੈਲਫ ਬਿਲਡ ਮੌਰਗੇਜ ਜਿਹਨੂੰ ਕਹਿੰਦੇ ਆ, ਤੇ ਉਹ ਇਹ ਦੋਨੋਂ ਇੱਕੋ ਹੀ ਹੁੰਦੇ ਜੀ ਕਿ ਇਹ ਅਲੱਗ-ਅਲੱਗ ਚੀਜ਼ਾਂ ਨੇ? ਲੋਟ ਫਾਈਨੈਂਸਿੰਗ ਡਿਫਰੈਂਟ, ਸੈਲਫ ਬਿਲਡ ਮੌਰਗੇਜ ਹੁੰਦੀ ਜਦੋਂ ਕਲਾਇੰਟਸ ਕੰਸਟਰਕਸ਼ਨ ਸ਼ੁਰੂ ਕਰਦੇ, ਜੇ ਉਸ ਵੇਲੇ ਜਦੋਂ ਸ਼ੁਰੂ ਕਰਦੇ ਕੰਸਟਰਕਸ਼ਨ, ਉਹਦੇ ਲਈ ਫਿਰ ਉਹਨਾਂ ਨੂੰ ਮੌਰਗੇਜ ਦੀ ਲੋੜ ਪੈਂਦੀ ਹੈ।
in different stages. That's why it's called a draw mortgage कि different stages ਵਿੱਚ ਅਸੀਂ draw advance ਕਰਦੇ mortgage ਦਾ depending upon ਵੀ ਕਿੰਨਾ construction complete ਹੋ ਗਿਆ ਤੇ ਹਰ stage ਤੇ bank inspection ਕਰਦਾ ਉਹਦਾ inspection basically ਹੁੰਦਾ ਕਿ ਵੀ ਕਿੰਨੀ property the percentage complete ਹੋ ਗਿਆ ਉਸ basis ਤੇ ਫਿਰ ਅਸੀਂ advance ਕਰਦੇ funds ਨੂੰ So we can do up to 5 draws, 5 advances. So suppose ਕਰੋ clients ਹੁਣ ਜਦੋਂ sell bill project ਹੁੰਦਾ ਉਹਦੇ ਅੰਦਰ cash flow ਦੀ ਕਈ ਵਾਰੀ problem ਹੁੰਦੀ ਵੀ ਸਾਰਿਆਂ ਦੇ ਕੋਲ ਤਾਂ ਇੰਨਾ ਪੈਸਾ ਨਹੀਂ ਹੈ suppose ਕਰੋ ਕੋਈ 6-7 ਲੱਖ ਦਾ ਜਾਂ $1 million ਦਾ project ਹੈ nobody has $1 million or most of the people don't have it so those clients can apply for a draw mortgage and we can do draws in different stages which will help them to manage their cash flow and also to manage the construction of their project. ਰਾਈਟ ਬਿਲਕੁਲ ਕਿਉਂਕਿ ਦੋਸਤੋ ਮੋਰਗੇਜ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਨੀ ਜਿਹੜੀਆਂ ਟੈਕਨੀਕਲ ਚੀਜ਼ਾਂ ਦੀ ਗੱਲ ਕਰ ਲਈਏ ਜਾਂ ਡੀਪ ਥਿੰਗਸ ਦੀ ਗੱਲ ਕਰ ਲਈਏ ਉਹਦੇ ਵਿੱਚ ਸਾਨੂੰ ਡੀਪਲੀ ਉਹਦੇ ਵਿੱਚ ਜਿਹੜੀ ਹੈਗੀ ਸਟੱਡੀ ਦੀ ਗੱਲ ਜ਼ਰੂਰਤ ਹੁੰਦੀ ਹੈ ਕਈ ਚੀਜ਼ਾਂ ਸਾਨੂੰ ਪਤਾ ਨਹੀਂ ਹੁੰਦਾ ਕਿ ਹਾਂ ਮੋਰਗੇਜ ਅੱਛਾ ਸਰ ਮੋਰਗੇਜ ਦੀ ਆਪਾਂ ਗੱਲ ਕਰਦੇ ਹਾਂ ਜਦੋਂ ਇੱਕ ਘਰ ਅਸੀਂ ਮੋਰਗੇਜ ਦੇ ਉੱਤੇ ਕਰਦੇ ਹਾਂ ਵੀ ਇੱਕ ਘਰ ਅਸੀਂ ਲਿੱਤਾ ਮੰਨ ਲਓ 5 ਲੱਖ ਦਾ ਘਰ ਲਿੱਤਾ ਇਹ ਡਿਪੈਂਡ ਕਰਦਾ ਹੈ ਵੀ ਹੁਣ ਇੱਕ CMSE ਨੂੰ ਵੀ ਲੋਕਾਂ ਦੇ ਵੱਲੋਂ ਸਵਾਲ ਕੀਤਾ ਜਾਂਦਾ ਵੀ ਜਦੋਂ ਅਸੀਂ ਮੋਰਗੇਜ ਲਿੱਤੀ ਹੈ ਵੀ ਅਸੀਂ ਇੰਨੇ ਘਰ ਦੀ ਇੰਨੇ % ਮੋਰਗੇਜ ਲਿੱਤੀ ਹੈ ਤਾਂ ਅਸੀਂ CMSE ਬਚਾਈ ਜਾਵੇ ਜਾਂ ਨਹੀਂ ਬਚਾਈ ਜਾਵੇ ਜਾਂ ਕਿੰਨੇ % ਤੇ ਸਾਨੂੰ CMSE ਕਿੰਨੇ ਲੱਗਦੀ ਹੈਗੀ ਇਹ ਥੋੜੀ ਡਿਟੇਲ ਦੇ ਨਾਲ ਦੱਸੋਗੇ ਕਿ CMSE ਦਾ ਰੋਲ ਕੀ ਰਹਿੰਦਾ ਇਹਦੇ ਵਿੱਚ ਕਾਫੀ ਲੋਕਾਂ ਨੂੰ ਨਹੀਂ ਪਤਾ ਹੁੰਦਾ ਇਹ ਚੀਜ਼ ਦਾ ਜੀ ਉਹਦੇ ਵਿੱਚ ਬੇਸਿਕਲੀ ਇੰਸ਼ੋਰਡ ਕਹਿੰਦੇ ਉਹਨੂੰ ਦੈਟਸ ਅ ਡਿਫਾਲਟ ਇੰਸ਼ੋਰੈਂਸ ਓਕੇ CMSE ਇਜ਼ ਵਨ ਆਫ ਦ ਇੰਸ਼ੋਰਰ ਜੀ 3 ਇੰਸ਼ੋਰਰ ਹੈਗੇ ਵੈਸੇ ਕੈਨੇਡਾ ਵਿੱਚ CMSE ਸੇਜਨ ਜਿਹੜਾ ਕਿ ਪਹਿਲੇ ਜੈਨਵਰਥ ਕਹਿੰਦੇ ਸੀ ਉਹਨੂੰ ਉਹਦਾ ਨਾਮ ਚੇਂਜ ਹੋ ਗਿਆ NCGI ਕੈਨੇਡਾ ਗਾਰੰਟੀ ਸੋ ਥੀਸ ਆਰ ਦ 3 ਇੰਸ਼ੋਰਰ ਸਪੋਜ਼ ਕਰੋ CMSE ਕੋਈ फाइल नहीं अप्रूव करता तो we always have an option to go to other 2 insurers ओके तो एक इंपॉर्टेंट चीज़ है ਜਿਹੜੀ ਕਿ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਅਗਰ ਕੋਈ ਇੱਕ ਇੰਸ਼ੋਰਰ ਤੁਹਾਨੂੰ ਡਿਕਲਾਈਨ ਕਰਦਾ ਹੈ ਤੇ ਉਹ ਜ਼ਰੂਰੀ ਨਹੀਂ ਕਿ ਉਹ ਦੂਜੇ ਇੰਸ਼ੋਰਰਸ ਵੀ ਡਿਕਲਾਈਨ ਕਰ ਦੇਣਗੇ ਸਾਡੇ ਕੋਲ ਬੜੇ ਕੇਸਿਸ ਆਏ ਨੇ ਇਸ ਤਰ੍ਹਾਂ ਮੈਂ ਕਾਫੀ ਕੇਸਿਸ ਕੀਤੇ ਨੇ ਵੇਅਰ ਇੱਕ ਇੰਸ਼ੋਰਰ ਨੇ ਡਿਕਲਾਈਨ ਕੀਤਾ ਅਸੀਂ ਫਿਰ ਦੂਜੇ ਇੰਸ਼ੋਰਰ ਤੋਂ ਕਰਾ ਲੈਂਦੇ ਆ ਅਪਰੂਵ ਓਕੇ ਸੋ ਵੀ ਹੈਵ ਦੈਟ ਆਪਸ਼ਨ ਨੰਬਰ 1 ਜਿਹੜਾ ਦੂਜਾ ਹੈ ਤੁਹਾਡਾ ਕੁਐਸਚਨ ਕਿ ਕਿੰਨਾ ਇੱਕ ਡਾਊਨ ਪੇਮੈਂਟ ਚਾਹੀਦਾ ਟੂ ਅਵੋਇਡ ਦੈਟ ਇੰਸ਼ੋਰੈਂਸ ਬਿਕਾਜ਼ ਦੈਟ ਇਜ਼ ਵੈਰੀ ਹਾਈ ਇੰਸ਼ੋਰੈਂਸ ਕਾਸਟ ਅਗਰ ਤੁਸੀਂ 5% ਡਾਊਨ ਕਰਦੇ ਹੋ ਤੇ ਤੁਹਾਡੀ 4% ਇੰਸ਼ੋਰੈਂਸ ਫੀ ਲੱਗਦੀ ਉਹਦੀ ਉਹ ਐਡ ਹੋ ਜਾਂਦੀ ਹੈ ਮੌਰਗੇਜ ਦੇ ਅੰਦਰ ਉਹ ਤੁਹਾਨੂੰ ਕੋਈ ਅਲੱਗ ਤੋਂ ਨਹੀਂ ਦੇਣੀ ਪੈਂਦੀ ਉਹ ਮੌਰਗੇਜ ਵੱਲੋਂ ਹੀ ਮੌਰਗੇਜ ਦੇ ਵਿੱਚ ਐਡ ਹੋ ਜਾਂਦੀ ਹੈ ਤੁਹਾਡੇ ਕੋਲ ਆਪਸ਼ਨ ਹੈ ਤੁਸੀਂ ਚਾਹੋ ਤਾਂ ਅਲੱਗ ਵੀ ਕਰ ਸਕਦੇ ਹੋ ਪੇ ਲੇਕਿਨ ਮੋਸਟਲੀ ਲੋਕੀ ਜਿਹੜੇ ਨੇ ਉਹ ਕਲਾਇੰਟਸ ਨੇ ਉਹ ਐਡ ਕਰਾ ਲੈਂਦੇ ਤੇ ਬੇਸਿਕਲੀ ਵਿਚ ਮੀਨਸ ਦੈਟ ਅਗਰ ਸਪੋਜ਼ ਕਰੋ ਕਿਸੇ ਦੀ 4 ਲੱਖ ਦੀ ਮੌਰਗੇਜ ਹੈ ਤਾਂ ਦੇ ਇਫ ਦੇ ਆਰ ਪੇਇੰਗ 5% ਡਾਊਨ ਦੇ ਆਰ ਪੇਇੰਗ ਕਲੋਜ਼ ਟੂ $20,000 $16,000 $16,000 ਤੁਹਾਡੀ CMSE ਫੀ ਲੱਗੇਗੀ ਜਾਂ ਇੰਸ਼ੋਰੈਂਸ ਡਿਫਾਲਟ ਇੰਸ਼ੋਰੈਂਸ ਫੀ ਤੇ ਉਹਨੂੰ ਬਚਾਉਣ ਲਈ ਤੁਹਾਨੂੰ ਮਿਨੀਮਮ 20% ਡਾਊਨ ਪੇਮੈਂਟ ਕਰਨੀ ਪੈਂਦੀ ਹੈ right so 20% down agar tusi kar diyo then you can avoid going through insurer and insurer premiums are also different for different down payments so for example for 10% down payment it's going to be 3.1% with 15% down payment is 2.8% so there are different slabs and different premiums for that ਲਾਸਟ ਦੇ ਵਿੱਚ ਮੈਸੇਜ ਦੇ ਤੌਰ ਤੇ ਜ਼ਰੂਰ ਵਿਵੇਕ ਜੀ ਤੋਂ ਅਸੀਂ ਕੁਝ ਜਿਹੜੀ ਹੈਗੇ ਨੇ ਟਿਪਸ ਲਵਾਂਗੇ ਦੋਸਤੋ ਤੁਸੀਂ ਵੀ ਕੋਈ ਮਨ ਦੇ ਵਿੱਚ ਸਵਾਲ ਹੈਗਾ ਮੋਰਗੇਜ ਦੇ ਪ੍ਰਤੀ ਤੁਸੀਂ ਵੀ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਜ਼ਰੂਰ ਤੁਸੀਂ ਵਿਵੇਕ ਜੀ ਦੇ ਨਾਲ ਕੰਟੈਕਟ ਕਰ ਸਕਦੇ ਹੋ ਸਾਡੇ ਹੋਰ ਵੀ ਮਨੋਰੰਜਨ ਭਰਪੂਰ ਜਾਂ ਹੋਰ ਵੀ ਰੀਅਲ ਸਟੇਟ ਦੇ ਬਾਰੇ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਐਡਮਿੰਟਨ ਜਾਂ ਨੇੜੇ ਤੇੜੇ ਦੇ ਏਰੀਆ ਦੇ ਬਾਰੇ ਵੀ ਤਾਂ ਤੁਸੀਂ ਸਾਡੇ ਹਨੀ ਵਾਲੀਆ ਸ਼ੋਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ ਸ਼ੇਅਰ ਕਰੋ ਤਾਂ ਕਿ ਤੁਹਾਡੇ ਘਰ ਤੱਕ ਇਹਨਾਂ ਪ੍ਰੋਗਰਾਮ ਨੂੰ ਪਹੁੰਚਿਆ ਜਾ ਸਕੇ ਅਸੀਂ ਫੇਸਬੁੱਕ ਤੇ YouTube ਤੇ ਤੁਹਾਡੇ ਲਈ ਹਮੇਸ਼ਾ ਅਵੇਲੇਬਲ ਹੁੰਦੇ ਆ ਸਾਡੇ ਜਿਹੜੇ ਸ਼ੋਜ਼ ਨੂੰ ਤੁਸੀਂ ਫੇਸਬੁੱਕ YouTube ਦੇ ਉੱਤੇ ਫੁੱਲ ਲੈਂਥ ਸ਼ੋਜ਼ ਸਾਡੇ ਤੁਸੀਂ ਦੇਖ ਸਕਦੇ ਹੋ ਲਾਸਟ ਦੇ ਵਿੱਚ ਵਿਵੇਕ ਜੀ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਮੈਸੇਜ ਦੇ ਤੌਰ ਤੇ ਮੈਂ ਉਹੀ ਕਹਿਣਾ ਚਾਹੁੰਦਾ ਕਿ ਮੈਂ ਇਸ ਇੰਡਸਟਰੀ 'ਚ 19 ਇਅਰਸ ਤੋਂ ਹੈਗਾ ਐਂਡ ਆਈ ਹੈਵ ਵਰਕਡ ਇਨ ਡਿਫਰੈਂਟ ਰੋਲਸ ਪਹਿਲੇ ਮੈਂ ਐਜ਼ ਅ ਪਰਸਨਲ ਬੈਂਕਰ ਅਸਿਸਟੈਂਟ ਮੈਨੇਜਰ ਬ੍ਰਾਂਚ ਮੈਨੇਜਰ ਵੀ ਮੈਂ ਕੰਮ ਕੀਤਾ ਬੈਂਕ 'ਚ ਤੇ ਮੇਰਾ ਜਿਹੜਾ ਐਕਸਪੀਰੀਅੰਸ ਹੈ ਉਹ ਇਹ ਕਹਿੰਦਾ ਕਿ ਜੇ ਤੁਸੀਂ ਜਿਹੜੇ ਵੀ ਅਮਾਊਂਟ ਦੇ ਲਈ ਕੁਆਲੀਫਾਈ ਕਰਦੇ ਹੋ ਫਸਟ ਟਾਈਮ ਹੋ ਸਪੈਸ਼ਲੀ ਫਸਟ ਟਾਈਮ ਹੋਮ ਬਾਇਰ ਜੀ ਡੋਂਟ ਥਿੰਕ ਅਬਾਊਟ ਬਾਇੰਗ ਅ ਬਿਗ ਹੋਮ ਰਾਈਟ ਆਫ ਦ ਬੈਟ ਜੇ ਸਪੋਜ਼ ਕਿਉਂਕਿ ਹੁਣ ਜਿਹੜਾ ਨਾ ਹੁਣ ਥੋੜੀ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਮੈਂਟਸ ਨੇ ਜਾਂ ਗੈਟਿੰਗ ਸਟ੍ਰਿਕਟ ਤੇ ਲੋਕਾਂ ਨੂੰ ਥੋੜਾ ਜਿਹਾ ਡਿਸਅਪਾਇੰਟਮੈਂਟ ਹੋ ਸਕਦਾ ਹੈ ਕਿ ਪਹਿਲੇ ਜਿਹੜੇ ਕੁਆਲੀਫਾਈ ਕਰਦੇ ਸੀ ਜ਼ਿਆਦਾ ਅਮਾਊਂਟ ਤੇ ਹੁਣ ਥੋੜਾ ਕਮ ਘੱਟ ਅਮਾਊਂਟ ਉਹਨਾਂ ਨੂੰ ਮਿਲੇਗਾ ਬਟ ਡੋਂਟ ਗੈਟ ਡਿਸਹਾਰਟਨ ਜਸਟ ਬਾਏ ਵਾਟ ਇਜ਼ ਅਵੇਲੇਬਲ ਵਾਟ ਯੂ ਆਰ ਅਪਰੂਵਡ ਫॉर ਉਹਦੇ ਵਿੱਚ ਤੁਸੀਂ ਬਾਏ ਕਰਕੇ ਉਹਦੀ ਇਕੁਇਟੀ ਤੋਂ ਬਿਲਡ ਕਰੋ 3-4 ਸਾਲ 5 ਸਾਲ ਉਹਨੂੰ ਇਕੁਇਟੀ ਬਿਲਡ ਕਰਕੇ ਫਿਰ ਤੁਸੀਂ ਵੱਡਾ ਘਰ ਲੈ ਲਓ ਉਹ ਜਿਹੜੀ ਐਗਜ਼ਿਸਟਿੰਗ ਪ੍ਰਾਪਰਟੀ ਹੈ ਉਹਨੂੰ ਵੀ ਤੁਸੀਂ ਐਜ਼ ਅ ਰੈਂਟਲ ਫਿਰ ਪ੍ਰਾਪਰਟੀ ਤੁਹਾਡੀ ਇੱਕ ਹੋਰ ਐਸੈਟ ਬਣ ਜਾਏਗਾ ਸੋ ਦੈਟਸ ਵਾਟ ਆਈ ਰეკਮੈਂਡ ਕਿ ਤੁਸੀਂ ਜਿਹੜੇ ਵੀ ਅਮਾਊਂਟ ਦੇ ਲਈ ਕੁਆਲੀਫਾਈ ਕਰਦੇ ਹੋ ਜਿਸ ਵੀ ਪ੍ਰਾਪਰਟੀ 'ਚ ਤੁਸੀਂ ਬਾਏ ਕਰ ਸਕਦੇ ਹੋ ਆਪਣੀ ਕੈਪੈਸਿਟੀ 'ਚ ਪਲੀਜ਼ ਗੋ ਫॉर दैट डोंट वेट
ਰਾਈਟ ਜ਼ਿਆਦਾ ਇਹ ਤੁਸੀਂ ਵੇਟ ਕਰੋਗੇ 2-3 ਸਾਲ 4 ਸਾਲ ਯੂ ਆਰ ਗੋਇੰਗ ਟੂ ਪੇ ਰੈਂਟ ਇਵਨ ਇਫ suppose you are paying $1,000 rent per month, that means you are paying $12,000 a year. If you are waiting for 2 years or 3 years, that you are losing that $36,000. You're paying it to somebody else. जी बिल्कुल So that is one thing, and the other thing is that don't just focus on the rates. There are other things in the mortgage ਜਿਹੜੇ ਕਿ ਇੰਪੋਰਟੈਂਟ ਹੁੰਦੇ ਨੇ ਜੇ ਕਿੰਨਾ ਤੁਸੀਂ ਪ੍ਰੀਪੇਮੈਂਟ ਕਰ ਸਕਦੇ ਹੋ, ਕਿੰਨੀ ਤੁਹਾਡੀ ਪੈਨਲਟੀ ਪਏਗੀ। ਸਾਡੇ ਕੋਲ ਬਹੁਤ ਸਾਰੇ ਪ੍ਰੋਡਕਟਸ ਨੇ ਜਿਹਦੇ ਚ ਪੈਨਲਟੀ ਵੀ ਘੱਟ ਪੈਂਦੀ ਹੈ ਅਗਰ ਤੁਸੀਂ ਬ੍ਰੇਕ ਕਰਦੇ ਹੋ ਟਰਮ ਨੂੰ, the penalties could be very high in mortgage. So these are very important things, and again I can explain that in details, and most of the time mortgage companies or mortgage specialists they miss this point, but it's very important. Right, ਬਹੁਤ ਥੈਂਕਸ ਜੀ ਤੁਹਾਡਾ, ਤੁਸੀਂ ਆਪਣਾ ਜਿਹੜਾ ਸਮਾਂ ਸਾਡੇ ਦਰਸ਼ਕਾਂ ਦੇ ਲਈ ਦਿੱਤਾ। ਦੋਸਤੋ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਰੈਗੂਲਰ ਇਹਨਾਂ ਸ਼ੋਜ਼ ਦੇ ਰਾਹੀਂ ਬਣ ਕੇ ਅਲੱਗ-ਅਲੱਗ ਸਾਡੇ ਸ਼ੋਜ਼ ਨੂੰ ਦੇਖਦੇ ਰਹੋ, ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਧੰਨਵਾਦ ਕਰਦਾ। ਹੁਣ ਆਪਣੇ ਹਨੀ ਵਾਲਿਆਂ ਤੋਂ ਇਜਾਜ਼ਤ। ਸਤਿ ਸ਼੍ਰੀ ਅਕਾਲ।